जियो तपत है बारो बार, तप तप खप बहुत बेकार, जै तन बाणी बिसर जाए, ज्यों पक्का रोगी बिल लाए। कृपा करहु दीन के दाते, मेरा गुण अवगुण ना बिचारो कोई। माटी का क्या तो पह स्वामी, मानस की गत यही ना हो, जती सती नहीं पड़या। मूर्ख मुग्धा जन्म पया, प्रणवत नानक तिन की शरणा, जिन्तु नाही विसरिया। सतनाम वाहिगुरु साहिब जीओ। सोरठ महला नौवा, मन रे प्रभ की शरण बिचारो, जे सिमरत गन कासी उधरी, ताको जस उर तारो रहाओ। साहिब सतगुरु श्री गुरु ग्रंथ साहब महाराज जी दे पावन चरणा दी छू प्राप्त इस स्थान धन गुरु ग्रंथ साहब महाराज जी दी मुकद्दस हजूरी अंदर बैठे गुरु प्यारे सत्संगी जनों, आओ सहज पाठ दे विचारां च जुड़िए। बड़ी भाव भरपूर बाणी, बड़ी आत्मक आनंद दे विच अमृत दी छैबरां लाउण वाली धन गुरु तेग बहादुर साहब महाराज जी दी बाणी। इस बाणी दी मुकद्दस विचार विच जुड़िए। जिन्ने क आप गुरु दरबार दे विच मौजूद हो, धन गुरु तेग बहादुर साहब महाराज जी दे चरणा च इस्तकबाल करो। उन्हां दे जीवन नूं, उन्हां दे इस धरती दे उत्ते कीते होए बहुत वड्डे परोपकार नूं चेते करके सतगुरु जी दी इस बाणी नूं हिरदे च वसाउण लई अरदास करिए। आओ जी असीस बख्शदे होए सारे गुरु बख्शे फतेह सांझी करो। गज बज के आखो जी वाहिगुरु जी का खालसा वाहिगुरु जी की फतेह। सोरठ महला नौवां, धन गुरु तेग बहादुर साहब महाराज। मन रे प्रभ की शरण बिचारो, प्रभु की शरण च जेड़ा आउंदा है वह कल्ला आके जाए ना वापस। इत विचार करे, क्योंकि विचार दे उते ही सारा कुछ टिकिया होया है। इत्थे मन नूं परचोल कीता जाए। मन रे कौन कुमत तैं लीनी, पर दारा निंदिया रस रचियो, राम भगत नह कीनी। बंदे खोज दिल हर रोज, ना फिर परेशानी माहे, ए जो दुनिया सहर मेला दस्तगीरी ना है। ए विचार है प्रभु दी शरण दे ज्ञान नूं विचारो। प्रभु दी शरण पतित नूं पुनीत करन वाली है। सतगुरु जी कहिंदे है जे सिमरत गनकासी, गनका वर्गी। भाई गुरदास जी दी दसवीं वार दे विच सारा कुछ जिक्र है जी गनका बाबत। गनका एक वेशवासी, एक साधु उहदे द्वार ते पहुंचिया। वह गहणियां दे विच लबालब अपने उहदियां अखां दे विच बहुत वाशना ते उहने देखिया कि बाहर मीह पै रिहा। अद्धी रात एक साध मेरी चौखट ते आया, बड़ी हैरान होए। हुण उहने ते उस भावना दे विच ही बुआ खोलिया, पर अगों वह साध कहिंदा बेटा। जदों उहने लफ्ज़ ये सुनिया बेटी और पुत्री, ते उहदा माण उहदे अंदर दा अहंकार सारा टुट गया। वह जब अंदर आया तो उन्हें जिक्र किया कि अज तक मेरे इस दरबार, मेरे इस चौखट ते सारे विकारां दे विच ही वाशना ग्रस्ती आए ने, पर बाबा तू किवें? कहिंदे भी कोई रब की खेड है। तो कहिंदे तू नाम जपया कर। बाबा कहिंदा, कहिंदे मैं किवें जपां, मैं हुण नहीं जप सकदी।
ਸਾਰਾ ਮੇਰਾ ਤਨ, ਸਾਰਾ ਮੇਰਾ ਮਨ ਇਹ ਵਿਕਾਰਾਂ ਦੀ ਅੱਗ ਦੇ ਵਿੱਚ ਸੜ ਰਿਹਾ ਹੈ। ਕਾਇਆ ਆਰਣ ਮਨ ਵਿੱਚ ਲੋਹਾ, ਪੰਚ ਅਗੰਤਿਤ ਲਾਗ ਰਹੀ, ਕੋਇਲੇ ਪਾਪ ਪੜੇ ਤਿਸ ਉੱਪਰ, ਮਨ ਜਲਿਆ ਸੰਨੀ ਚਿੰਤ ਪਈ, ਜੈਤਨ ਬਾਣੀ ਵਿਸਰ ਜਾਏ ਜੋ ਪੱਕਾ ਰੋਗੀ ਬਿੱਲਾ। ਫਿਰ ਉਸ ਸਾਧ ਕੋਲ ਇੱਕ ਤੋਤਾ ਸੀ, ਉਹਨੇ ਤੋਤਾ ਦਿੱਤਾ, ਕਹਿੰਦੇ ਪਹਿਲਾਂ ਇਹਨੂੰ ਜਪਾ ਫਿਰ ਇਹ ਤੈਨੂੰ ਜਪਾਏਗਾ, ਉਸ ਰਮੇ ਹੋਏ ਦਾ ਨਾਮ ਰਾਮ ਦਾ। ਉਸ ਤੋਤੇ ਨੇ ਹੀ ਉਸ ਗਨਕਾ ਦਾ ਨਾਮ ਭਗਤਾਂ ਦੀ ਸ਼੍ਰੇਣੀ ਦੇ ਵਿੱਚ ਬਿਲਕੁਲ ਨਾਲ, ਜਿੱਥੇ ਭਗਤਾਂ ਦਾ ਜ਼ਿਕਰ ਹੈ ਉੱਥੇ ਗਨਕਾ ਦਾ ਜ਼ਿਕਰ ਕੀਤਾ ਜਾਂਦਾ, ਬਿਲਕੁਲ ਬਰਾਬਰੀ 'ਚ ਆ ਗਿਆ। ਜਿਹਨੇ ਜਪਿਆ ਜਾ ਕੈ ਸਿਮਰਨ, ਜਿਹਦੇ ਸਿਮਰਨ, ਜਿਹ ਸਿਮਰਤ ਗਨਕਾ ਸੀ ਉਧਰੀ ਤਾਕੋ ਜਸ ਔਰ ਧਾਰੋ। ਇੰਨੇ ਕਿਤੇ ਪਾਪ ਸਾਡੇ ਨਹੀਂ ਹੈਗੇ, ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ, ਅਸੀਂ ਤਾਂ ਫਿਰ ਘੱਟ ਨੇ। ਜੇ ਗਨਕਾ ਉਧਰ ਗਈ ਤਾਂ ਸਾਨੂੰ ਵੀ ਇਹ ਹਰੀ ਦਾ, ਪ੍ਰਭੂ ਦਾ ਹਰ ਜਸ ਤਾਰ ਦੇਗਾ ਜੀ। ਰਹਾਓ ਅਟਲ ਪਇਓ ਤ੍ਰੂ ਜਾ ਕੈ ਸਿਮਰਨ, ਹਰ ਮੇਰੇ ਭੈ ਪਦ ਪਾਇਆ, ਦੁੱਖ ਹਰਤਾ ਇਹ ਵਿਧ ਕੋ ਸਵਾਮੀ, ਤੈ ਕਾਹੇ ਬਿਸਰਾਇਆ। ਇਹਦਾ ਜ਼ਿਕਰ ਵੀ ਭਾਈ ਗੁਰਦਾਸ ਜੀ ਨੇ 10ਵੀਂ ਵਾਰ ਦੇ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ 'ਚ, ਜਿੰਨੇ ਮਿਥਿਹਾਸਕ ਇਤਿਹਾਸਕ ਉਦਾਹਰਣ ਨੇ ਤਕਰੀਬਨ ਭਾਈ ਗੁਰਦਾਸ ਜੀ ਦੀਆਂ ਵਾਰਾਂ 'ਚ ਤੁਹਾਨੂੰ ਮਿਲਣਗੇ। ਤ੍ਰੂ ਉਹ ਥਾਨਕਾ ਰਾਜੇ ਦਾ ਪੁੱਤਰ ਸੀ, ਮਤਰਈ ਮਾਂ ਦੇ ਸੁਭਾਅ ਤੋਂ ਬਹੁਤ ਪਰੇਸ਼ਾਨ ਹੋ ਕੇ ਬੰਦਗੀ ਦੇ ਵਿੱਚ ਜੁੜ ਗਿਆ। ਐਸਾ ਜੁੜਿਆ ਕਿ ਉਹਨੂੰ ਇਹ ਲੱਗਿਆ ਕਿ ਹੁਣ ਪਰਮਾਤਮਾ ਦੀ ਪ੍ਰਾਪਤੀ ਕਰਕੇ ਵਾਪਸ ਮੁੜਨਾ, ਔਰ ਉਹਨੇ ਇੰਨਾ ਜਪਿਆ ਨਾਮ ਕਿ ਉਸ ਨਾਮ ਦੇ ਵਿੱਚੋਂ ਉਹਦਾ ਮਨ ਅਟਲ ਹੋ ਗਿਆ, ਉਹਨੂੰ ਬੰਦਗੀ ਦੇ ਵਿੱਚ ਮਨ ਬਿਲਕੁਲ ਥਿਰ ਹੋ ਗਿਆ। ਅਟਲ ਭਇਓ ਧਰੂ, ਧਰੂ ਦਾ ਜ਼ਿਕਰ ਹੈ, ਜਾ ਕੇ ਸਿਮਰਨ ਪ੍ਰਭੂ ਦੇ ਸਿਮਰਨ 'ਚ, ਹਰ ਨਿਰਭੈ ਪਦ ਪਾਇਆ, ਉਹ ਬਿਲਕੁਲ ਬੇਖੌਫ ਹੋ ਗਿਆ। ਦੁੱਖ ਹਰਤਾ ਇਹ ਵਿਧ ਕੋ ਸਵਾਮੀ, ਇਸ ਤਰ੍ਹਾਂ ਦੇ ਕਈ ਦੁੱਖ ਹਰਨ ਵਾਲੇ ਉਹ ਪ੍ਰਭੂ ਨੇ, ਅਤੇ ਪ੍ਰਭੂ ਦਾ ਨਾਮ ਹੈ, ਪਰ ਬੰਦੇ ਉਹਨਾਂ ਲੋਕਾਂ ਨੂੰ ਯਾਦ ਕੀਤਾ ਅਤੇ ਰੱਬ ਨੇ ਸੁੱਖ ਦਿੱਤੇ, ਤੂੰ ਕਿਉਂ ਵਿਸਰੀ ਬੈਠਾ ਹੈ, ਤੈ ਕਾਹੇ ਬਿਸਰਾਇਆ, ਤੂੰ ਵੀ ਪ੍ਰਭੂ ਨੂੰ ਚੇਤੇ ਕਰ ਜੀ। ਜਬ ਹੀ ਸ਼ਰਨ ਗਹੀ ਕਿਰਪਾ ਨਿਧ, ਗਜ ਗਰਾਹ ਤੇ ਛੂਟਾ, ਮਹਿਮਾ ਨਾਮ ਕਹਾ ਲਓ ਬਰਨਾਉ, ਰਾਮ ਕਹਿਤ ਬੰਧਨ ਤੇ ਟੂਟਾ। ਕਹੋ ਨਾਨਕ ਅਬ ਓਟ ਹਰ ਗਜ ਜਿਉਂ ਹੋ ਸਹਾਇ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਹ ਦੋਹਰਾ ਪੜ੍ਹਦੇ ਹਾਂ ਅਸੀਂ ਅੰਤਮ ਦੇ ਵਿੱਚ, ਕਿ ਜਿਸ ਤਰ੍ਹਾਂ ਜਬ ਹੀ ਸ਼ਰਨ ਗਹੀ ਕਿਰਪਾ ਨਿਤ, ਗਜ ਗਰਾਹ ਤੇ ਛੂਟਾ, ਗਰਾਹ ਕਹਿੰਦੇ ਤੇਂਦੂਆ, ਕਹਿੰਦੇ ਤੇਂਦੂਏ ਨੇ, ਇੱਕ ਗੰਧਰਵ ਨਾਮ ਦਾ ਇਨਸਾਨ ਸੀ, ਉਹਨੂੰ ਸ਼ਰਾਪ ਮਿਲਿਆ ਇੱਕ ਸਾਧ ਦਾ, ਇਹਦਾ ਵੀ ਜ਼ਿਕਰ ਭਾਈ ਗੁਰਦਾਸ ਜੀ ਨੇ ਕੀਤਾ। ਉਹ ਹਾਥੀ ਬਣ ਗਿਆ, ਇੱਕ ਦਿਨ ਉਹ ਪਾਣੀ ਪੀਣ ਗਿਆ ਅਤੇ ਉਹਨੂੰ ਪਾਣੀ ਪੀਂਦੇ ਪੀਂਦੇ ਨੂੰ ਤੇਂਦੂਏ ਨੇ ਕਾਬੂ ਕਰ ਲਿਆ, ਤੇਂਦੂਏ ਨੇ ਉਹਨੂੰ ਫੜ ਲਿਆ, ਗ੍ਰਸ ਲਿਆ, ਪਰ ਉਸ ਗੱਜ ਨੇ ਉਸ ਪ੍ਰਭੂ ਨੂੰ ਚੇਤੇ ਕੀਤਾ ਅਤੇ ਉਹ ਵੀ ਬਚ ਗਿਆ। ਜਬ ਹੀ ਸ਼ਰਨ ਗਹੀ ਕਿਰਪਾ ਨਿਧ, ਉਹਨੇ ਚੇਤੇ ਕੀਤਾ, ਗੱਜ ਗ੍ਰਹ ਤੇ ਛੂਟਾ, ਮਹਿਮਾ ਨਾਮ ਕਹਾ ਲਓ ਬਰਨੋ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨਾਮ ਦੀ ਮਹਿਮਾ ਕੀ ਦੱਸੀਏ, ਇਨਸਾਨ ਤੇ ਇਨਸਾਨ ਜੇ ਕੋਈ ਹਾਥੀ ਵਰਗਾ ਵੀ ਚੇਤੇ ਕਰੇ, ਕੋਈ ਭਾਵ ਜਿਹੜਾ ਮਨੁੱਖ ਨਹੀਂ ਹੈ ਉਹ ਵੀ ਜੇ ਚੇਤੇ ਕਰੇ ਤੇ ਉਹ ਵੀ ਛੁੱਟ ਜਾਂਦਾ ਹੈ, ਉਹ ਵੀ ਦੁੱਖਾਂ ਤੋਂ ਬਾਹਰ ਆ ਜਾਂਦਾ ਹੈ। ਇਹ ਹੈ ਮਹਿਮਾ ਨਾਮ ਕਹਾ ਲਓ ਬਰਨੋ, ਰਾਮ ਕਹਿਤ ਬੰਧਨ ਤੇ ਟੂਟਾ, ਬੰਧਨ ਸਾਰੇ ਟੁੱਟਦੇ ਨੇ ਪ੍ਰਭੂ ਨੂੰ ਚੇਤੇ ਕੀਤੇ ਆ ਜੀ। ਅਜਾ ਮਲ ਪਾਪੀ ਜਗ ਜਾਣੇ, ਨਿਮਖ ਮਾਹੇ ਨਿਸਤਾਰਾ, ਨਾਨਕ ਕਹਿਤ ਚੇਤ ਚਿੰਤਾ ਮਨ, ਤੈ ਪੀ ਉਤਰਹਿ ਪਾਰਾ। ਇਹਨਾਂ ਸਾਰਿਆਂ ਦਾ ਜ਼ਿਕਰ ਭਾਈ ਗੁਰਦਾਸ ਜੀ ਕਰਦੇ। ਅਜਾਮਲ ਇੱਕ ਬੜਾ ਮਸ਼ਹੂਰ ਬ੍ਰਾਹਮਣ ਸੀ, ਅੰਤਮ ਸਮੇਂ ਉਹ ਵੇਸ਼ਵਾ ਨਾਲ ਰਹਿਣ ਲੱਗ ਗਿਆ ਸੀ, ਪਰ ਉਹਨੇ ਇੱਕ ਪੁੱਤਰ ਦਾ ਨਾਮ ਨਾਰਾਇਣ ਰੱਖ ਦਿੱਤਾ। ਉਸ ਪੁੱਤਰ ਨੂੰ ਨਾਰਾਇਣ ਕਹਿੰਦੇ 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 ਅੰਤ ਸਮਾਂ ਉਹਨੇ ਆਪਣੇ ਪੁੱਤਰ ਨੂੰ ਇੰਨੇ ਡੂੰਘੇ ਤਲ ਤੋਂ ਆਵਾਜ਼ ਮਾਰੀ ਮੰਨਦੇ ਕਿ ਉਹ ਨਾਰਾਇਣ ਉਹਦੇ ਪੁੱਤਰ ਦਾ ਨਾਮ ਨਹੀਂ, ਉਹ ਪ੍ਰਭੂ ਦੇ ਦਰਬਾਰ ਤੱਕ ਗੂੰਜ ਗਏ। ਇਸ ਰੂਪ ਦੇ ਵਿੱਚ ਅਜਾਮਲ ਪਾਪੀ ਜਗ ਜਾਣੇ, ਬ੍ਰਾਹਮਣ ਹੋ ਕੇ ਉਹਨੇ ਕਰਮ ਕੁਕਰਮ ਕਮਾਇਆ ਅਤੇ ਉਹ ਪਾਪ ਰੂਪ ਦੇ ਵਿੱਚ ਜਗ 'ਚ ਜਾਣਿਆ ਗਿਆ। ਨਿਮਖ ਮਾਹੇ ਨਿਸਤਾਰਾ, ਧਿਆਨ ਤਾਂ ਉਹਨੇ ਆਪਣੇ ਪੁੱਤਰ ਦਾ ਕੀਤਾ, ਪਰ ਇੰਨੇ ਡੂੰਘੇ ਤਲ ਤੋਂ ਕੀਤਾ ਕਿ ਉਸ ਨਾਰਾਇਣ ਨੂੰ ਉਹਨੇ ਆਵਾਜ਼ ਮਾਰ ਦਿੱਤੀ, ਉਹਦਾ ਵੀ ਨਿਸਤਾਰਾ ਕਰ ਦਿੱਤਾ। ਨਾਨਕ ਕਹਿਤ ਚੇਤ ਚਿੰਤਾ ਮਨ, ਇਸ ਕਰਕੇ ਚਿੰਤਾ ਮਨ ਉਹ ਚਿੰਤਾ ਦੇ ਅੰਦਰ ਦੇ ਭਾਵ ਨੂੰ ਸਮਝਣ ਵਾਲਾ,
ਇਸ ਕਰਕੇ ਚਿੰਤਾ ਨੂੰ ਛੱਡੋ ਅਤੇ ਉਹਦਾ ਚਿੰਤਨ ਕਰੋ। ਜਦ ਵੀ ਚਿੰਤਾ ਨੂੰ ਛੱਡ ਕੇ ਪ੍ਰਭੂ ਨੂੰ ਚੇਤੇ ਕੀਤਾ ਜਾਏਗਾ, ਨਾਨਕ ਕਹਿਤ, ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਚੇਤ ਚਿੰਤਾਮਨ, ਜਿਹੜੀ ਚਿੰਤਾ ਨੂੰ ਮਾਰਨ ਵਾਲਾ, ਚਿੰਤਾ ਨੂੰ ਗ੍ਰਸਣ ਵਾਲਾ, ਤੈ ਪੀ ਉਤਰਸ ਪਾਰਾ। ਜੇ ਅਜਾਮਲ ਵਰਗਾ ਤਰ ਗਿਆ ਤੇ ਅਸੀਂ ਵੀ ਤਰ ਸਕਦੇ ਹਾਂ ਜੀ। ਸੋਰਠ ਮਹਿਲਾ ਨੂੰ ਕੌਣ ਉਪਾਉ ਕਰੈ, ਜਾਤੇ ਭਗਤ ਰਾਮ ਕੀ ਪਾਵੈ, ਜਮ ਕੋ ਤ੍ਰਾਸ ਹਰੈ ਰਹਾਉ। ਬੜਾ ਕੀਮਤੀ ਸ਼ਬਦ ਹੈ ਜੀ, ਬੜਾ ਹੀ ਸੱਚੀ ਮੁੱਚੀ ਬਹੁਤ ਕੀਮਤੀ ਸ਼ਬਦ ਹੈ। ਮਨ ਦੇ ਵਿੱਚ ਜਿੰਨੇ ਕੁ ਪ੍ਰਸ਼ਨ ਨੇ ਉਹਦੇ ਉੱਤਰ ਨੇ ਇਸ ਸ਼ਬਦ ਦੇ ਵਿੱਚ। ਸੋਰਠ ਮਹੱਲਾ ਨੌਵਾਂ, ਪ੍ਰਾਣੀ ਕੌਣ ਉਪਾਉ ਕਰੈ, ਕੈਸਾ ਉਪਾਅ ਕੀਤਾ ਜਾਏ, ਕਿਹੋ ਜਿਹਾ ਹੀਲਾ ਕੀਤਾ ਜਾਏ, ਕਿਹੋ ਜਿਹਾ ਯਤਨ ਕੀਤਾ ਜਾਏ, ਜਿਸ ਯਤਨ ਦੇ ਵਿੱਚ ਧੰਨ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਜਾ ਕਿਤੇ ਭਗਤ ਰਾਮ ਕੀ ਪਾਵੈ। ਇੱਕ ਤਾਂ ਰਾਮ ਦੀ ਭਗਤੀ, ਪ੍ਰਭੂ ਦੀ ਭਗਤੀ ਮਿਲ ਜਾਏ। ਜਮ ਕੋ ਤ੍ਰਾਸ ਹਰੈ, ਇਹ ਰਹਾਉ ਦੀ ਤੁੱਕ ਹੈ ਜੀ, ਪ੍ਰਸ਼ਨ ਹੀ ਹੈ ਰਹਾਉ ਦੀ ਤੁੱਕ ਦੇ ਵਿੱਚ ਕਿ ਜਮਾਂ ਦਾ ਭਾਉ ਵੀ ਖਤਮ ਹੋਏ ਜੀ। ਕੌਣ ਕਰਮ ਵਿਦਿਆ ਕਹੋ ਕੈਸੀ, ਧਰਮ ਕੌਣ ਪੁਨ ਕਰਈ, ਕੌਣ ਨਾਮ ਗੁਰ ਜਾ ਕੈ ਸਿਮਰੈ, ਭਵ ਸਾਗਰ ਕਉ ਤਰਈ। ਪ੍ਰਸ਼ਨ ਹੀ ਪ੍ਰਸ਼ਨ ਹੈ, ਕੌਣ ਕਰਮ, ਕਿਹੜਾ ਕਰਮ ਕਰਾਂ ਜਿਸ ਕਰਮ ਕਰਕੇ ਮੈਨੂੰ ਰੱਬ ਮਿਲ ਪਏ। ਵਿਦਿਆ ਕਹੋ ਕੈਸੀ, ਕੈਸੀ ਵਿਦਿਆ ਦੀ ਮੈਂ ਆਪਣੇ ਮਨ ਦੇ ਵਿੱਚ ਵਸਾਉਣ ਦੀ ਯਤਨ ਕਰਾਂ ਕਿ ਕਿਹੜੀ ਵਿਦਿਆ ਦੀ ਪ੍ਰਾਪਤੀ ਕਰਾਂ। ਧਰਮ ਕੌਣ ਫੁਨ ਕਰ ਰਹੀ, ਕਿਹੜੇ ਧਰਮ ਦੇ ਮਾਰਗ ਨੂੰ ਮੈਂ ਅਪਣਾਵਾਂ ਕਿ ਜਿਸ ਧਰਮ ਦੇ ਮਾਰਗ 'ਤੇ ਤੁਰਿਆਂ ਮੇਰੇ ਮਨ ਦੀ ਇਹ ਪ੍ਰਤੀਤ ਅਤੇ ਪ੍ਰੀਤ ਪ੍ਰਭੂ ਵੱਲ ਜੁੜੇ। ਕੌਣ ਨਾਮ ਗੁਰ ਜਾ ਕੇ ਸਿਮਰੈ, ਮੈਂ ਕਿਹੜਾ ਨਾਮ ਸਿਮਰਾਂ, ਕਿਹੜੇ ਗੁਰੂ ਤੋਂ ਲੈ ਕੇ ਇਹ ਨਾਮ ਜਪਾਂ। ਭਵ ਸਾਗਰ ਕੋ ਤਰ ਰਹੀ, ਕਿ ਮੈਂ ਜੇ ਇਸ ਭਵ ਸਾਗਰ ਤੋਂ ਜਿਹੜਾ ਨਾਮ ਮੈਨੂੰ ਪਾਰ ਉਤਾਰਾ ਕਰ ਦੇ ਅਤੇ ਉੱਤਰ ਸਰਵਣ ਕਰੋ ਜੀ। ਕਲ ਮੈਂ ਏਕ ਨਾਮ ਕਿਰਪਾ ਨਿਧ, ਜਾਹੇ ਜਪੈ ਗਤ ਪਾਵੈ, ਤੌਰ ਧਰਮ ਤਾ ਕੈ ਸਮ ਨਾਹਨ, ਇਹ ਬਿਦ ਬੇਦ ਬਤਾਵੈ। ਏਕ ਪਿਤਾ ਏਕਸ ਕੇ ਹਮ ਬਾਰਿਕ, ਤੂੰ ਮੇਰਾ ਗੁਰਹਾਇ, ਇੱਕੋ ਹੀ ਹੈ ਜੀ, ਇੱਕ ਨਾਮ ਹੈ, ਸਾਹਿਬ ਮੇਰਾ ਇੱਕੋ ਹੈ, ਇੱਕੋ ਹੈ ਭਾਈ, ਇੱਕੋ ਹੈ। ਕੱਲ ਮੈਂ ਏਕ ਨਾਮ ਕਿਰਪਾ ਨਿਧ, ਇੱਕੋ ਹੀ ਨਾਮ ਹੈ ਜੀ, ਇੱਕੋ ਹੀ ਕਿਰਪਾ ਨਿਧ ਦਾ ਨਾਮ ਹੈ। ਜਿਹੜਾ ਕਲ ਯੁੱਗ ਦੇ ਵਿੱਚ ਇਹ ਮਨ ਜਿਹੜਾ ਗ੍ਰਸਿਆ ਹੋਇਆ, ਜੇ ਇੱਕ ਪ੍ਰਭੂ ਦੇ ਨਾਮ 'ਚ, ਜਿਹੜਾ ਅਕਾਲ ਹੈ, ਜਿਹੜਾ ਪ੍ਰਭੂ ਦੇ ਰੂਪ ਦੇ ਵਿੱਚ ਹੈ, ਇਹਨੂੰ ਕੋਈ ਧਿਆਏ। ਕਹਿੰਦੇ ਕਲ ਮੈਂ ਏਕ ਨਾਮ ਕਿਰਪਾ ਨਿਧ, ਜਾਹੇ ਜਪੈ ਗਤ ਪਾਵੈ, ਜੇ ਕੋਈ ਜਪ ਲੇ ਤੇ ਗਤ ਮਿਤ ਪਾ ਲਏਗਾ। ਸਾਰਾ ਗਿਆਨ, ਸਾਰਾ ਧਿਆਨ, ਸਾਰਾ ਨਾਮ, ਸਾਰੇ ਕਰਮ ਅਤੇ ਸਾਰੇ ਧਰਮ ਉਹਦੇ ਵਿੱਚ ਆ ਗਏ। ਔਰ ਧਰਮ ਤਾਕੈ ਸਮ ਨਾਹਿਨ, ਨਾਮ ਜਪਣ, ਇੱਕ ਨਾਮ ਦੇ ਜਪਣ ਦੇ ਸਾਹਮਣੇ ਕੋਈ ਵੀ ਧਰਮ ਟਿਕ ਨਹੀਂ ਸਕਦਾ। ਸਭ ਨਿਹਫਲ ਨੇ, ਇਹ ਬਿਦ ਬੇਦ ਬਤਾਵੈ। ਵੇਦ ਵੀ ਇਸ ਗੱਲ ਨੂੰ ਬਿਆਨ ਕਰਦੇ ਨੇ ਜੀ। ਸੁਖ ਦੁੱਖ ਰਹਿਤ ਸਦਾ ਨਿਰਲੇਪੀ, ਜਾ ਕੋ ਕਹਿਤ ਗੁਸਾਈ, ਸੋ ਤੁਮ ਹੀ ਮੈਂ ਬਸੈ ਨਿਰੰਤਰ, ਨਾਨਕ ਦਰਪਣ ਨਿਆਈ। ਸੁਖ ਦੁੱਖ ਰਹਿਤ ਸਦਾ ਨਿਰਲੇਪੀ, ਸੁਖ ਤੇ ਦੁੱਖ ਦੇ ਵਿੱਚ ਜਿਹੜਾ ਨਾਮ ਨਿਰਲੇਪ ਕਰਦੇ ਉਹ ਪ੍ਰਭੂ ਦਾ ਹੀ ਹੈ, ਕਿਉਂਕਿ ਪ੍ਰਭੂ ਹੀ ਸੁੱਖ ਅਤੇ ਦੁੱਖ ਦੇ ਵਿੱਚ ਨਿਰਲੇਪ ਹੈ। ਜਾ ਕੋ ਕਹਿਤ ਗੁਸਾਈ, ਪ੍ਰਭੂ ਵੀ, ਪ੍ਰਭੂ ਦਾ ਨਾਮ ਹੀ ਇਹੀ ਹੈ। ਗੁਸਾਈ ਉਹਨੂੰ ਕਿਹਾ ਜਿਹੜਾ ਸੁੱਖ ਅਤੇ ਦੁੱਖ ਤੋਂ ਨਿਰਲੇਪ ਹੋ ਗਿਆ, ਅਤੇ ਜਿਹੜਾ ਗੁਸਾਈ ਨੂੰ ਚੇਤੇ ਕਰਦਾ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁੱਖ ਸਨੇ ਅਰ ਭੈ ਨਹੀਂ ਜਾਕੈ, ਕੰਚਨ ਮਾਟੀ ਮਾਨੈ, ਸੋ ਤੁਮ ਹੀ ਮੈਂ ਬਸੈ ਨਿਰੰਤਰ। ਉਹ ਪ੍ਰਭੂ ਤੁਹਾਡੇ ਅੰਦਰ ਹੀ ਵਸ ਰਿਹਾ ਹੈ ਜੀ। ਨਾਨਕ ਦਰਪਣ ਨਿਆਈ, ਜਿਸ ਤਰ੍ਹਾਂ ਦਰਪਣ ਸ਼ੀਸ਼ੇ ਵਿੱਚ ਸਾਡਾ ਚਿੱਤਰ, ਸਾਡਾ ਅਕਸ ਸਾਨੂੰ ਦਿਸਦਾ, ਉਹਦੇ ਵਿੱਚ ਵਸ ਜਾਂਦਾ, ਇਸੇ ਤਰ੍ਹਾਂ ਸਾਡੇ ਅੰਦਰ ਉਹ ਪ੍ਰਭੂ ਵਸ ਰਿਹਾ ਹੈ ਜੀ। ਸੋਰਠ ਮਹਿਲਾ ਨੌਵਾਂ, ਮਾਈ ਮੈਂ ਕਿਹ ਬਿਦ ਲਖੋ ਗੁਸਾਈ, ਮਹਾ ਮੋਹ ਅਗਿਆਨ ਤਿਮਰ ਮੋਹ, ਮਨ ਰਹੋ ਉਰ ਜਾਈ ਰਹਾਉ। ਸੋਰਠ ਮਹੱਲਾ ਨੌਵਾਂ, ਧੰਨ ਗੁਰੂ ਤੇਗ ਬਹਾਦਰ ਸਾਹਿਬ, ਮਾਂ, ਮੇਰੀ ਮਾਂ, ਮਾਈ, ਮੈਂ ਕਿਹ ਬਿਦ ਲਖੋਂ ਗੁਸਾਈ,
ਮੈਂ ਪ੍ਰਭੂ ਨੂੰ ਕਿਸ ਬਿਧ ਦੇ ਨਾਲ ਆਪਣੇ ਹਿਰਦੇ 'ਚ ਵਸਾਵਾਂ, ਉਹਨੂੰ ਪਛਾਣ ਲਵਾਂ। ਮਹਾ ਮੋਹੋਂ ਅਗਿਆਨ ਤਿਮਰ, ਕਹਿੰਦੇ ਇਹ ਹਨੇਰਾ ਮੇਰੀ ਅੱਖਾਂ ਦੇ ਅੱਗੇ ਛਾਇਆ ਹੋਇਆ ਮੋਹ ਦਾ। ਮਹਾ ਮੋਹ ਹੈ, ਇਕੱਲਾ ਮੋਹ ਨਹੀਂ, ਮਹਾ ਮੋਹ ਅਗਿਆਨ ਤਿਮਰ। ਕਹਿੰਦੇ ਹਨੇਰੇ ਨੂੰ ਮੋਹ ਮਨ ਰਹੋ ਉਰਝਾਈ, ਮੇਰਾ ਮਨ ਇਸ ਹਨੇਰੇ ਮੋਹ ਦੇ ਵਿੱਚ ਉਰਝਾਇਆ ਪਿਆ। ਮੇਰੀ ਮਾਂ ਮੇਰੀ ਮਤ ਮੈਨੂੰ ਉਪਾ ਦੱਸ ਰਹਾਓ। ਸਗਲ ਜਨਮ ਪਰਮ ਹੀ ਪਰਮ ਖੋਇਓ, ਨਹਿ ਅਸਥਿਰ ਮਤ ਪਾਈ, ਵਿਖਿਆ ਸਕਤ ਰਹੋ ਨਿਸ ਬਾਸੁਰ, ਨਹਿ ਛੂਟੀ ਅਧਮਾਈ। ਸਾਰਾ ਜਨਮ ਭਰਮ ਹੀ ਭਰਮ ਖੋਇਓ, ਭਰਮਾਂ ਦੇ ਵਿੱਚ ਹੀ ਮੈਂ ਖੁੰਦਾ ਰਿਹਾ, ਉਹਦੇ ਨਾਲ ਇਹਦੇ ਨਾਲ ਸਾਰਾ ਕੁਝ ਹੀ, ਬਸ ਲੀਵਾ ਦੇਵੀ 'ਚ ਹੀ ਨਿਕਲ ਗਈ। ਨਹਿ ਅਸਥਿਰ ਮਤ ਪਾਈ, ਜਿਹੜਾ ਮਨ ਬਿਲਕੁਲ ਟਿਕਾ ਕਰਦੇ, ਹਰ ਇੱਕ ਸੋਗ 'ਤੇ ਰਹੇ ਨਿਆਰੋ ਨਾਹੇ ਮਾਨ ਅਪਮਾਨਾ। ਇਹ ਵਾਲੀ ਅਵਸਥਾ ਜੇ ਕੋਈ ਗੁਰੂ ਤੋਂ ਮੰਗੇ, ਕੋਈ ਵਿਰਲਾ ਹੀ ਹੈ ਜੀ। ਵਿਆਹ ਸਕਤ, ਇਹ ਹੈ ਮਾਇਆ ਜਿਹਦੀ ਤਾਕਤ, ਕਿਉਂਕਿ ਇਹ ਮਨ ਸ਼ਕਤੀ, ਇਹ ਮਨ ਸੀਯੂ, ਸ਼ਕਤੀ ਜਿਹੜਾ ਹੈ ਮਾਇਆ ਲਈ ਆਇਆ। ਵਿਆਹ ਜਿਹਨੂੰ ਕਹਿੰਦੇ ਹੈ ਵਿਖਿਆ, ਅਸਲ ਦੇ ਵਿੱਚ ਵਿਖਿਆ ਸਖਤ ਜ਼ਹਿਰੀ ਮਾਇਆ ਰਹੋ ਨਿਸ ਬਾਸਰ। ਨਿਸ ਕਹਿੰਦੇ ਰਾਤ ਨੂੰ, ਬਾਸਰ ਕਹਿੰਦੇ ਦਿਨ ਨੂੰ। ਦਿਨ ਰਾਤ ਮੇਰੇ ਨਾਲ ਚਿੰਬੜੀ ਪਈ ਹੈ, ਨਾ ਛੁੱਟੀ ਅਧਮਾਈ। ਅਧਮਾਈ ਕਹਿੰਦੇ ਪਾਪ, ਅਧਮਾਈ ਕਹਿੰਦੇ ਚਲਾਕੀਆਂ। ਇਹ ਮਾਇਆ ਐਸੀ ਹੈ ਜਿਹੜੀ ਮਨ ਦੀ ਚਲਾਕੀਆਂ ਛੁੱਟਣ ਨਹੀਂ ਦਿੰਦੀ ਜੀ। ਸਾਧ ਸੰਗ ਕਬੂ ਨਹੀਂ ਕੀਨਾ, ਮੈਂ ਕੀਰਤ ਪ੍ਰਭ ਗਾਈ, ਜਨ ਨਾਨਕ ਮੈਂ ਨਾਹੇ ਕੋ ਗੁਣ, ਰਾਖ ਲੈ ਹੋ ਸ਼ਰਨਾਈ। ਨਾ ਮੈਂ ਸੰਗਤ ਕੀਤੀ, ਨਾ ਮੈਂ ਕੀਰਤੀ ਕੀਤੀ ਪ੍ਰਭੂ ਦੀ। ਇਹਨੂੰ ਕਿਹਾ ਨਹਿ ਕੀਰਤ ਪ੍ਰਭ ਗਾਈ, ਅਤੇ ਫਿਰ ਕਰੀਏ ਕੀ? ਕੀਰਤ ਪ੍ਰਭ ਕੀ ਗਾਓ ਮੇਰੀ ਰਸਨਾ। ਜੇ ਜੀਵਨ ਨੂੰ ਸਫਲ ਬਣਾਉਣਾ ਹੈ ਤਾਂ ਪ੍ਰਭੂ ਦੀ ਕੀਰਤੀ ਸਿਫਤ ਸਲਾਹ ਨੂੰ ਗਾਵੀ ਹੈ। ਜਨ ਨਾਨਕ ਮੈਂ ਨਾਹੇ ਕੋ ਗੁਣ, ਗੁਣ ਕੋਈ ਵੀ ਨਹੀਂ ਹੈ ਮੇਰੇ ਅੰਦਰ। ਮੈਂ ਕਹਿੰਦਾ ਮੇਰੇ ਅੰਦਰ ਬਹੁਤ ਗੁਣ ਨੇ, ਅਤ ਸੁੰਦਰ, ਕੁਲੀਨ, ਚਤੁਰਮੁਖ, ਗਿਆਨੀ, ਧਨਵੰਤ, ਪਰ ਮਹਾਰਾਜ ਕਹਿੰਦੇ ਇਹ ਕੋਈ ਗੁਣ ਨਹੀਂ ਹੈ। ਮ੍ਰਿਤਕ ਕਹੀਏ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ। ਜਿੰਨਾ ਚਿਰ ਤੱਕ ਅੰਦਰ ਕੀਰਤੀ ਪ੍ਰੀਤ ਨਹੀਂ ਹੈ, ਕੋਈ ਵੀ ਗੁਣ ਨਹੀਂ ਹੈ, ਰਾਖ ਲਿਹੋ ਸ਼ਰਨਾਈ, ਪ੍ਰਭ ਜੀ ਤੋ ਪੈ ਲਾਜ ਹਮਾਰੀ। ਤੁਸੀਂ ਲਾਜ ਰੱਖੋ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਤੁਸੀਂ ਸਾਡੀ ਪੈਜ ਰੱਖੋ ਪ੍ਰਭੂ ਜੀ, ਅਸੀਂ ਤੁਹਾਡੀ ਸ਼ਰਣੀ ਆਏ ਹਾਂ ਜੀ। ਸੂਰਠ ਮਹਿਲਾ ਨੋਆ ਮਾਈ, ਮਨ ਮੇਰੋ ਬਸ ਨਾਹੀ, ਨਿਸ ਬਾਸੁਰ ਵਿਖਿਆਨ ਕਉ ਤਾਵਤ, ਕੇਹ ਬਿਦ ਰੋਕੋ ਤਾਹੀ ਰਹਾਉ। ਸੂਰਠ ਮਹਿਲਾ ਨੋਆ ਮਾਈ, ਮਨ ਮੇਰੋ ਬਸ ਨਾ ਹੈ, ਮਨ ਮੇਰੇ ਵਸ 'ਚ ਨਹੀਂ ਹੈ। ਇਹੀ ਤਾਂ ਹੈ ਨਾ, ਆਈ ਪੰਥੀ ਸਗਲ ਜਮਾਤੀ ਮਨ ਜੀਤੈ ਜਗ ਜੀਤ। ਕੋਈ ਇਸ ਮਨ ਨੂੰ ਟਿਕਾਲੇ, ਕੋਈ ਕੋਈ ਵਿਰਲਾ ਹੈ, ਇਸ ਮਨ ਕੋਈ ਖੋਜੋ ਭਾਈ, ਕੋਈ ਵਿਰਲਾ ਖੋਜੇਗਾ ਕਿ ਮਨ ਟਿਕਦਾ ਕਿਉਂ ਨਹੀਂ ਹੈ। ਕਬੀਰ ਮਨ ਪੰਖੀ ਭਇਓ ਉੱਡ ਉੱਡ ਦਹਿ ਦਿਸ ਜਾਏ, ਦਸਾਂ ਦਿਸ਼ਾਵਾਂ 'ਚ ਉੱਡਣ ਨੂੰ ਇਹ ਸ਼ੇਰ ਹੈ, ਬੜਾ ਉੱਡਦਾ ਬੜਾ ਫਿਰਦਾ। ਇਹ ਕੋਈ ਮੰਨ ਲਏ ਕਿ ਗੁਰੂ ਦੀ ਸੰਗਤ 'ਚ ਆ ਕੇ ਮਾਈ, ਮਾਈ ਇੱਥੇ ਮਤ ਨੂੰ ਕਿਹਾ, ਆਪਣੀ ਮਤ ਨੂੰ ਉੱਚੀ ਕਰੀਏ, ਜਿਹਨੂੰ ਕਿਹਾ ਅਸੀਂ ਅਰਦਾਸ ਦੇ ਵਿੱਚ ਮੰਗਦੇ ਹਾਂ, ਸਿੱਖਾਂ ਦਾ ਮਨ ਨੀਵਾਂ ਮਤ ਉੱਚੀ, ਮਨ ਨੂੰ ਮਤ ਦੇ ਥੱਲੇ ਰੱਖੀਏ, ਮਤ ਪਿੱਟਣ ਨਾ ਦੇਈਏ। ਜੇ ਮਤ ਸੁੱਚੀ ਹੈ ਤਾਂ ਮਨ ਕਾਬੂ ਆ ਜਾਏਗਾ, ਮਤ ਮਨ ਨੂੰ ਵੇਖ ਲਏਗੀ, ਇਹ ਮਤ ਵੇਖ ਰਹੀ ਹੈ ਮਨ ਨੂੰ, ਮਤ ਮਾਈ ਹੈ, ਮਾਈ ਮਨ ਮੇਰੋ ਬਸ ਨਾਹੀ। ਇਹ ਮਨ ਜਿਹੜਾ ਅੰਦਰ, ਇਹਨੂੰ ਲਹੁੜਾ ਵੀ ਕਿਹਾ ਕਿ ਛੋਟਾ ਬਾਲਕ, ਇਹ ਬਸ ਦੇ ਵਿੱਚ ਕਿਉਂ ਨਹੀਂ ਆਉਂਦਾ? ਨਿਸ ਬਾਸਰ ਵਿਖਿਆ ਕੋ ਧਾਵਤ, ਕਿਹ ਬਿਧ ਰੋਕੋ ਤਾਹੇ। ਇਹ ਰਾਤ ਦਿਨ ਜ਼ਹਿਰ ਦੇ ਵਿੱਚ ਭੱਜਿਆ ਫਿਰਦਾ, ਕਿਹੜੀ ਬਿਧ ਹੈ? ਮੈਂ ਕਿਹੜਾ ਇਹਨੂੰ ਲਾਲਚ ਦੇਵਾਂ ਮਨ ਨੂੰ, ਜਿਹੜਾ ਇਹ ਟਿਕ ਕੇ ਪ੍ਰਭੂ ਦੇ ਨਾਮ ਨੂੰ ਜਪ ਲੇ ਜੀ। ਵੇਦ ਪੁਰਾਣ ਸਿਮ੍ਰਿਤ ਕੇ ਮਤ ਸੁਣ, ਨਿਮਖ ਨਾਹੀ ਏ ਬਸਾਵੈ, ਪਰ ਤਨ ਪਰ ਦਾਰਾ ਸਿਉ ਰਚਿਓ, ਬਿਰਥਾ ਜਨਮ ਸਿਰਾਵੈ। ਵੇਦ ਪੁਰਾਣ ਸਿਮ੍ਰਿਤ ਕੇ ਮਤ ਸੁਣ, ਬੜੇ ਗ੍ਰੰਥਾਂ ਦਾ ਪਾਠ ਸੁਣਿਆ, ਬੜਾ ਗਿਆਨ ਸੁਣਿਆ, ਸੁਣ ਲਿਆ, ਨਿਮਖ ਨਾਹੀ ਹੈ ਵਸਾਵੈ, ਪਰ ਇਹ ਮਨ ਦੇ ਵਿੱਚ ਵਸਣ ਲਈ ਇਹ ਮਤ ਤਿਆਰ ਨਹੀਂ ਹੈ, ਮਤ ਮਾੜੀ ਹੋਈ ਹੋਈ ਹੈ। ਕੋਈ ਵਿਰਲਾ ਹੀ ਹੈ ਕਿ ਇਸ ਬਚਨ ਨੂੰ ਆਪਣੇ ਜੀਵਨ ਵਿੱਚ ਵਸਾ ਕੇ ਬਹੁਤ ਸੁਚੱਜਾ ਸੁਹਿਰਦ ਜੀਵਨ। ਅੱਜ ਬਿਹੇਵੀਅਰ 'ਤੇ ਸਾਡਾ ਟੁੱਟਿਆ ਪਿਆ। ਅਮੈਰੀਕਨ ਗੌਰਮੈਂਟ ਨੇ ਨਾ, ਗੋਰਿਆਂ ਨੇ
ਮਿਲੀਅਨ ਡਾਲਰ ਦਾ ਇੱਕ ਪ੍ਰੋਜੈਕਟ ਬਣਾਇਆ ਕਿ ਉਹ ਆਪਣੀ ਹੋਂਦ ਨੂੰ ਦੱਸਣ ਕਿ ਅਸੀਂ ਵੀ ਹੁੰਦੇ ਹਾਂ, ਕਿ ਅਸੀਂ ਵੀ ਹਾਂ, ਅਸੀਂ ਇਸ ਤਰ੍ਹਾਂ ਦੀ, ਸਾਡਾ ਇਹ ਹੈ। ਪਰ ਉਹਨੂੰ ਤਾਂ ਲੋੜ ਪਏ ਸਾਨੂੰ ਦੱਸਣ ਦੀ ਜੇ ਸਾਡਾ ਬਿਹੇਵੀਅਰ ਮਾੜਾ ਹੋ ਜਾਏ, ਜੇ ਅਸੀਂ ਸੱਚੀ ਮੁੱਚੀ ਗਫਲਤ ਦੀ ਸ਼ਿਕਾਰ ਹੋ ਜਾਣ। ਜਿੱਥੇ ਗੁਰੂ ਕਾ ਸਿੱਖ ਖੜ੍ਹਾ ਹੈ ਨਾ, ਸੱਚੀ ਮੁੱਚੀ ਸਿੱਖ ਖੜ੍ਹਾ, ਉਹਨੂੰ ਇਹ ਦੱਸਣ ਦੀ ਲੋੜ ਨਹੀਂ। ਉਹਦਾ ਬਿਹੇਵੀਅਰ ਬਹੁਤ ਚੰਗਾ, ਉਹਦੇ ਅੰਦਰ ਪ੍ਰਭੂ ਦਾ ਨਾਮ ਹੈ, ਉਹਦੇ ਅੰਦਰ ਏਕ ਪਿਤਾ ਏਕ ਸਕੇ ਹਮ ਬਾਰਕ ਵਾਲਾ ਇਹ ਸੁਭਾਅ ਹੈ। ਸਤਿਗੁਰੂ ਜੀ ਕਹਿੰਦੇ ਹੈ ਕਿ ਇੰਨਾ ਕੁਝ ਸੁਣਿਆ ਪਰ ਮਨ ਦੇ ਵਿੱਚ ਵੱਸਦਾ ਨਹੀਂ ਹੈ, ਬਸ ਕਹਿਣ ਸੁਣ ਦੀਆਂ ਗੱਲਾਂ ਨੇ। ਜੋ ਜੀ ਹੋਏ ਸੋ ਗਵੈ ਮੂੰਹ ਕਾ ਕਿਹਾ ਵਾਉ, ਜਿੰਨੇ ਗਿਆਨ ਦੀਆਂ ਗੱਲਾਂ ਨੇ ਬਸ ਮੂੰਹ ਦੀਆਂ ਫੂਕਾਂ ਨੇ, ਮੂੰਹ 'ਚੋਂ ਫੂਕਾਂ ਮਾਰ ਲਈਆਂ, ਬਸ ਮੂੰਹ 'ਚੋਂ ਗੱਲਾਂ ਕਰ ਲਈਆਂ, ਬਸ ਇੰਨਾ ਕਹਿ। ਮਨ 'ਚ ਵਸਣ ਨੂੰ ਤਿਆਰ ਨਹੀਂ ਇਹ ਬਚਨ, ਪਰ ਧਨ ਪਰਾਇਆ ਧਨ, ਪਰ ਦਾਰਾ ਪਰਾਇਆ ਸਰੀਰ, ਸਿਉਂ ਰਚਿਓ ਇਹ ਮਨ ਗ੍ਰਸਿਆ ਪਿਆ, ਬਿਰਥਾ ਜਨਮ ਸਿਰਾਵੈ। ਮਨ ਰੇ ਕੌਣ ਕੁਮਤ ਤੈਲੀ ਨੇ, ਪਰ ਦਾਰਾ ਨਿੰਦਿਆ ਰਸ ਰਚਿਓ ਰਾਮ ਭਗਤ ਨਹਿ ਕੀ ਨੇ। ਮਨ ਸੱਚੀ ਮੁੱਚੀ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਹੈ ਇਸੀ ਵਿਕਾਰੀ ਇਸੀ ਪਾਪ ਦੇ ਚਿੱਕੜ 'ਚ ਫਸਿਆ ਪਿਆ ਹੈ ਜੀ। ਮਦ ਮਾਇਆ ਕੈ ਪਇਓ ਬਾਵਰੋ, ਸੂਜਤ ਨੈ ਕਛ ਗਿਆਨਾ, ਕਟ ਹੀ ਪੀਤਰ ਬਸਤ ਨਿਰੰਜਨ, ਤਾਕੋ ਮਰਮ ਨਾ ਜਾਨਾ। ਮਨ ਮਾਇਆ ਮੈਂ ਮਦ ਰਹਿਓ, ਮਦ ਮਾਇਆ, ਮਾਇਆ ਦਾ ਨਸ਼ਾ ਬੜਾ ਹੈ ਜੀ। ਇੱਥੋਂ ਤੱਕ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਬਾਹਰ ਦਾ ਨਸ਼ਾ 4-5-6-7-8 ਘੰਟਿਆਂ 'ਚ ਉਤਰ ਜਾਂਦਾ, ਪਰ ਇਹ ਨਸ਼ਾ ਨਹੀਂ ਉਤਰਦਾ। ਇਹ ਨਸ਼ਾ ਤਾਂ ਦੀਰਘ ਹੈ ਜੀ, ਜਿਹਨੂੰ ਚੜ੍ਹ ਜਾਏ ਸਾਰੀ ਜ਼ਿੰਦਗੀ ਜਨਮਾਂ ਜਨਮਾਂਤਰਾਂ ਨਹੀਂ ਉਤਰਦਾ। ਇਹ ਨਸ਼ਾ ਬੜਾ ਧਾਨਕ ਹੈ। ਮਦ ਕਹਿੰਦੇ ਨਸ਼ੇ ਨੂੰ, ਮਦ ਮਾਇਆ ਕਹਿ ਭਇਓ ਬਾਵਰੋ, ਬਾਵਰੇ ਹੋਈ ਫਿਰਦੇ ਹਾਂ। ਸੂਜਤ ਨਹਿ ਕਿਛ ਕੱਛ ਗਿਆਨਾਂ, ਪ੍ਰਭੂ ਦੇ ਗਿਆਨ ਨੂੰ ਸਮਝਣ ਲਈ ਤਿਆਰ ਹੀ ਨਹੀਂ ਆ। ਘੱਟ ਹੀ ਬੀਤਰ ਬਸਤ ਨਿਰੰਜਨ, ਕਹਿ ਰਵਿਦਾਸ ਹਾਥ ਪੈ ਨੇਰੇ, ਸਹਿਜੇ ਹੋਏ ਸੋ ਹੋਈ। ਉਹ ਅੰਦਰ ਹੀ ਵਸਦਾ ਹੈ ਨਿਰੰਜਨ, ਤਾਂ ਕੋ ਮਰਮ ਨਾ ਜਾਣਾ, ਉਹਦਾ ਕਿਣਕਾ ਮਾਤਰ ਵੀ ਸਾਡੇ ਅੰਦਰ ਅਹਿਸਾਸ ਨਹੀਂ ਹੈ ਜੀ। ਜਬ ਹੀ ਸ਼ਰਨ ਸਾਧ ਕੀ ਆਇਓ, ਦੁਰਮਤ ਸਗਲ ਬਿਨਾਸੀ, ਤਬ ਨਾਨਕ ਚੇਤਿਓ ਚਿੰਤਾ ਮਨ, ਕਾਟੀ ਜਮ ਕੀ ਫਾਂਸੀ। ਇਹ ਹੈ ਕਿ ਪ੍ਰਭੂ ਦੀ ਸ਼ਰਨ 'ਚ ਆਉਣ ਵਾਲਾ ਕਿ ਅਬ ਹਮ ਚਲੀ ਠਾਕੁਰ ਪੈ ਹਾਰ ਕੇ ਆਉਂਦਾ ਜਿਹੜਾ। ਜਬ ਹੀ ਸ਼ਰਨ ਸਾਧ ਇੱਥੇ ਗੁਰੂ ਲਈ ਵਰਤਿਆ, ਸਤਿਗੁਰੂ ਲਈ ਵਰਤਿਆ। ਦੁਰਮਤ ਸਗਲ ਬਿਨਾਸੀ, ਮਾੜੀ ਮਤ ਸੰਗਤ ਦੇ ਵਿੱਚ ਘਟਦੀ ਘਟਦੀ ਘਟ ਜਾਂਦੀ ਹੈ, ਅਤੇ ਇੱਥੇ ਪ੍ਰਭੂ ਦਾ ਨਾਮ ਦਾ ਰੰਗ ਲੱਗਦਾ ਲੱਗਦਾ ਲੱਗ ਜਾਂਦਾ। ਰੰਗ ਲਾਗਤ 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 ਹੈ ਇਸ ਰੂਪ ਦੇ ਵਿੱਚ। ਜੇ ਮਨ ਕਹੇ ਨਾ ਕਿ ਮੈਂ ਪ੍ਰਭੂ ਦੀ ਸੰਗਤ ਅਤੇ ਸ਼ਰਨ ਤੋਂ ਵਾਂਝਾ ਨਹੀਂ ਰਹਿਣਾ, ਤਾਂ ਫਿਰ ਸਾਹਿਬ ਜੀ ਕਹਿੰਦੇ ਤਬ ਨਾਨਕ ਚੇਤਿਓ ਚਿੰਤਾ ਮਨ। ਚਿੰਤਾ ਦਾ ਖਾਤਮਾ ਕਰਨ ਵਾਲਾ ਇਹ ਪ੍ਰਭੂ ਹੈ, ਉਹਨੂੰ ਚੇਤੇ ਕਰੋ। ਕਾਟੀ ਜਮ ਕੀ ਫਾਸੀ, ਉਹਨੂੰ ਚੇਤੇ ਕਰਨ ਨਾਲ ਚਿੰਤਾ ਤੇ ਇੱਕ ਪਾਸੇ, ਮੌਤ ਦਾ ਫਰਿਸ਼ਤਾ ਵੀ ਲਾਗੇ ਨਹੀਂ ਆਏਗਾ ਜੀ। ਸੂਰਠ ਮਹਿਲਾ ਨੋਆ ਰੇ ਨਾਲ ਇਹ ਸਾਚੀ ਜੀ ਤਾਰ, ਸਗਲ ਜਗਤ ਹੈ ਜੈਸੇ ਸੁਪਨਾ, ਬਿਨ ਸਤ ਲਗਤ ਨਾ ਬਾਰ ਰਹਾਉ। ਸੂਰਠ ਮਹੱਲਾ ਨੋਵਾਂ, ਧੰਨ ਗੁਰੂ ਤੇਗ ਬਹਾਦਰ ਸਾਹਿਬ ਨੇ ਸਭ ਤੋਂ ਜ਼ਿਆਦਾ ਬਾਣੀ 'ਚ ਸੁਪਨੇ ਦਾ ਜ਼ਿਕਰ ਕੀਤਾ ਹੈ, ਔਰ ਹਜ਼ਾਰਾਂ ਕਿਤਾਬਾਂ। ਸਭ ਤੋਂ ਪਹਿਲਾਂ ਸਾਈਕੋਲੋਜਿਸਟ ਸਿਗਮੰਡ ਫਰਾਇਡ ਨੇ ਡ੍ਰੀਮਸ ਦੇ ਉੱਤੇ ਕੰਮ ਕੀਤਾ ਹੈ। ਸਿਗਮੰਡ ਫਰਾਇਡ ਡ੍ਰੀਮਸ ਬਾਰੇ ਲਿਖਦਾ ਹੈ, 3 ਤਰ੍ਹਾਂ ਦੇ ਸੁਪਨਿਆਂ ਦਾ ਜ਼ਿਕਰ ਕਰਦਾ ਹੈ। ਇੱਕ ਸਾਡਾ ਅਲਫਾ ਮੋਡ ਸਲੀਪ ਡ੍ਰੀਮ ਹੈ, ਇੱਕ ਰੈਪਿਡ ਆਈ ਮੂਵਮੈਂਟ ਡ੍ਰੀਮ ਹੈ, ਇੱਕ ਅੱਧੀ ਨੀਂਦ ਟੁੱਟੀ ਹੈ, ਅੱਧੀ ਨੀਂਦ ਗੂੜੀ ਅਤੇ ਵਿਚਕਾਰ ਦੀ ਅਵਸਥਾ ਦਾ ਸੁਪਨਾ ਹੈ। ਇਹ 3 ਤਰ੍ਹਾਂ ਦੇ ਸੁਪਨੇ ਨੇ। ਵੈਸਟਰਨ ਸਾਈਕੋਲੋਜੀ ਨੇ ਬੜੇ ਰੂਪ 'ਚ ਸੁਪਨਿਆਂ ਨੂੰ ਬਿਆਨ ਕੀਤਾ ਹੈ, ਇੱਥੋਂ ਤੱਕ ਕਿ ਉਹ 1000 ਉਹਨਾਂ ਨੇ ਸਿੰਬਲਸ ਕ੍ਰੀਏਟ ਕਰ ਲਏ ਨੇ ਡ੍ਰੀਮਸ ਦੇ ਉੱਤੇ ਸਟੱਡੀ ਕਰ ਕਰਕੇ, ਬੜੇ ਅਨੈਲਿਸਿਸ ਕੀਤੇ ਨੇ। ਵਿਕਟੋਰੀਆ ਯੂਨੀਵਰਸਿਟੀ ਨੇ ਸਭ ਤੋਂ ਜ਼ਿਆਦਾ ਕੰਮ ਕੀਤਾ, ਕੈਂਬਰਿਜ, ਆਕਸਫੋਰਡ ਦੇ ਵੀ ਕਈ ਆਰਟੀਕਲਸ ਨੇ ਜੀ, ਜਿਹੜੇ ਰੋਟਲਿਜ ਜਰਨਲਸ ਹੈਗੇ ਇੰਟਰਨੈਟ 'ਤੇ ਪਏ ਹੋਏ, ਨੰਬਰ 1 ਜਰਨਲਸ ਹੈਗੇ ਇੰਗਲਿਸ਼ ਦੇ। ਡ੍ਰੀਮਸ ਦੇ ਉੱਤੇ ਬੜਾ ਕੰਮ ਕੀਤਾ, ਉਹਨਾਂ ਨੇ ਸਿੰਬਲਸ ਫਾਇੰਡ ਕੀਤੇ ਆ, ਲੋਕਾਂ ਦੇ ਉੱਤੇ ਸਟੱਡੀ ਕੀਤੀ, ਅਨੈਲਿਸਿਸ ਕੀਤਾ, ਹਾਇਰ ਕੀਤੇ ਬੰਦੇ, ਉਹਨਾਂ ਨੂੰ ਕਿਹਾ ਕਿ ਆਪਣੇ ਸੁਪਨਿਆਂ ਨੂੰ ਲਿਖੋ। ਇੱਥੋਂ ਤੱਕ ਇਹ ਸਟੱਡੀ ਹੋਈ ਹੈ ਕਿ ਬੰਦਾ ਆਪਣੇ ਨਾਲ ਅਲਾਰਮ ਖਲੋਕ ਲਗਾ ਕੇ, ਜਿਹੜੇ ਉੱਥੇ ਵਲੰਟੀਅਰ ਸਨ, ਉਹ ਹਰ ਘੰਟੇ ਬਾਅਦ ਰਾਤੀ ਉੱਠ ਕੇ ਆਪਣੇ ਆਪਣੇ ਡ੍ਰੀਮਸ ਲਿਖ ਰਹੇ ਨੇ, ਜਿਹੜੇ ਜਿਹੜੇ ਦੇਖ ਰਹੇ ਨੇ। ਫਿਰ ਉਹਨਾਂ ਨੇ 10 ਸਾਲ ਦੀ ਸਟੱਡੀ ਦੇ ਵਿੱਚੋਂ ਸੁਪਨਿਆਂ ਦੇ ਸਿੰਬਲਸ ਕੱਢੇ ਕਿ ਸੁਪਨੇ ਕਿਸ ਤਰ੍ਹਾਂ ਦੇ ਮੈਸੇਜ ਦਿੰਦੇ ਨੇ।
ਉਹਨਾਂ ਦਾ ਇੱਕ ਵੱਖਰਾ ਸੰਸਾਰ ਉਹਨਾਂ ਨੇ ਸਿਰਜਿਆ ਸੁਪਨਿਆਂ ਦਾ। ਕਈਆਂ ਨੇ ਇੱਥੋਂ ਤੱਕ ਹੁਣ ਸ਼ਾਂਖ ਸ਼ਾਸਤਰ ਤੁਸੀਂ ਪੜ੍ਹੋ, ਸ਼ਾਂਖ ਦੇ ਵਿੱਚ ਤਾਂ ਸੁਪਨਿਆਂ ਬਾਰੇ ਇਹ ਵੀ ਦੱਸਿਆ ਹੋਇਆ ਕਿ ਪੁਰਾਣੇ ਸਮੇਂ 'ਚ ਜਿਹੜੀ ਗੱਲ ਅਸੀਂ ਮੂੰਹ 'ਤੇ ਨਹੀਂ ਆਖ ਸਕਦੇ ਸੀ ਪੁਰਾਣੇ ਲੋਕ ਉਹਦੇ ਸੁਪਨੇ 'ਚ ਜਾ ਕੇ ਉਹਨੂੰ ਆਖ ਜਾਂਦੇ ਸੀ। ਮਤਲਬ ਇੱਕ ਮੈਸੇਜ ਟ੍ਰਾਂਸਫਰ ਜਿਹਨੂੰ ਆਪਾਂ ਟੈਲੀਪੈਥੀ ਕਹਿੰਦੇ ਹਾਂ, ਡ੍ਰੀਮਸ ਬਾਰੇ ਦੇ ਉੱਤੇ ਵੀ ਬੜਾ ਕੰਮ ਹੋਇਆ ਹੋਇਆ। ਖੈਰ ਮੈਂ ਇਸ ਪਾਸੇ ਨਹੀਂ ਜਾਂਦਾ। ਜੋ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਸੁਪਨੇ ਬਾਰੇ ਕਿਹਾ, ਅਸੀਂ ਉੱਥੇ ਸੀਮਿਤ ਰਹੀਏ ਕਿਉਂਕਿ ਇਹਦੇ ਅੱਗੇ ਸਾਰਾ ਕੁਝ ਫਿੱਕਾ ਪੈ ਜਾਣਾ। ਜਿਸ ਤਰ੍ਹਾਂ ਸੁਪਨੇ 'ਚ ਬਹੁਤ ਕੁਝ ਦੇਖੀਏ, ਕੱਲ੍ਹ ਵੀ ਜ਼ਿਕਰ ਕੀਤਾ, ਇੱਕ ਸੂਈ ਵੀ ਅਸੀਂ ਸੁਪਨੇ 'ਚੋਂ ਨਹੀਂ ਲਿਆ ਸਕਦੇ ਹਕੀਕਤ 'ਚ, ਇਸੀ ਤਰ੍ਹਾਂ ਇੱਥੋਂ ਬਹੁਤ ਕੁਝ ਇਕੱਠਾ ਕਰ ਲਈਏ, ਇੱਕ ਸੂਈ ਵੀ ਅਗਾਹ ਨਹੀਂ ਲੈ ਕੇ ਜਾ ਸਕਦੇ। ਇਹ ਸੱਚਾਈ ਹੈ। ਸੁਪਨਿਆਂ ਨੂੰ ਬਿੰਸਦਿਆਂ ਖਿੰਨ ਨਹੀਂ ਲੱਗਦਾ, ਅੱਖ ਖੁੱਲ੍ਹੀ ਸੁਪਨਾ ਖਤਮ, ਮਾੜਾ ਜਿਹਾ ਖੜਕਾ ਹੋਇਆ ਸੁਪਨਾ ਖਤਮ, ਜ਼ਿੰਦਗੀ ਵੀ ਬਸ ਐਂ ਹੈ। ਇਹਨੂੰ ਮਹਾਰਾਜ ਜੀ ਨੇ ਐਂ ਕਿਹਾ ਇੱਕ ਚੁਟਕੀ, ਇਹਨੂੰ ਕਿਹਾ ਇਤਨਗ ਲੱਗਾ ਤਿਨਕਾ, ਇਤਨਗ ਇੰਨਾ ਲੱਗਿਆ ਬਸ ਜ਼ਿੰਦਗੀ ਖਤਮ। ਕੀ ਸੀ ਜੀ ਸੁਪਨਾ? ਅੱਜ ਇੱਥੇ ਬੈਠੇ ਹਾਂ ਅਸੀਂ, ਅੱਜ ਦੀ ਤਰੀਕ ਹੈ 30th of September 2019। ਅੱਜ ਪਿੱਛੇ ਦੇਖਾਂਗੇ ਸਾਰਾ ਜੀਵਨ, ਸਿੰਸ ਆਰ ਚਾਈਲਡਹੁੱਡ, ਸਿੰਸ ਆਰ ਬਰਥ, ਸਾਰਾ ਸੁਪਨਾ ਹੈ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਆ ਉਹ ਸਭ ਸੁਪਨੇ ਦੀ ਤਰ੍ਹਾਂ ਬਤੀਤ ਗਿਆ, ਇਹ ਸਾਹ ਲੈ ਕੇ ਕੱਢ ਦਿੱਤਾ ਇਹ ਵੀ ਸੁਪਨੇ ਦੀ ਤਰ੍ਹਾਂ ਬਤੀਤ ਗਿਆ। ਇਸ ਰੂਪ 'ਚ ਗੁਰੂ ਤੇਗ ਬਹਾਦਰ ਸਾਹਿਬ ਬੜੀ ਡੀਪ ਫਿਲੋਸਫੀ ਡ੍ਰੀਮਸ ਬਾਰੇ ਦੱਸਦੇ ਨੇ। ਬਦਕਿਸਮਤੀ ਇਹ ਹੈ ਕਿ ਸਾਡੇ ਸਿੱਖਾਂ ਤੋਂ ਇਹ ਕੰਮ ਨਹੀਂ ਹੋਇਆ ਅਜੇ ਤੱਕ। ਮੈਂ ਕਿਸੇ ਨੂੰ ਕ੍ਰਿਟੀਸਾਈਜ਼ ਨਹੀਂ ਕਰ ਰਿਹਾ, ਪਰ ਸਾਡੀ ਯੂਨੀਵਰਸਿਟੀਜ਼ ਦੇ ਵਿੱਚ ਬੜੀ PhD ਹੋਈਆਂ ਨੇ, ਇੱਕ ਡ੍ਰੀਮ ਉੱਤੇ PhD ਨਹੀਂ ਹੋਈ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਸੁਪਨੇ ਕਿਸ ਰੂਪ 'ਚ ਬਿਆਨ ਕਰਦੀ ਹੈ? ਹੁਣ ਮਸਕੀਨ ਜੀ ਅਕਸਰ ਕਹਿੰਦੇ ਸੀ ਨੀਂਦ ਇੱਕ ਛੋਟੀ ਮੌਤ ਹੈ ਅਤੇ ਮੌਤ ਇੱਕ ਵੱਡੀ ਨੀਂਦ ਹੈ। ਬੜੇ ਗੁੱਝੇ ਭੇਦ ਨੇ। ਧੰਨ ਗੁਰੂ ਤੇਗ ਬਹਾਦਰ ਸਾਹਿਬ ਇਹੀ ਕਹਿੰਦੇ ਆ, ਰੇ ਨਰ ਇਹ ਸਾਚੀ ਜੀ ਧਾਰ, ਇਹ ਸੱਚ ਨੂੰ ਤੂੰ ਜਾਣ ਲੈ। ਇਹ ਨਾ ਹੋਏ ਨਰਪਤ ਏਕ ਸਿੰਘਾਸਨ ਸੋਇਆ ਸੁਪਨੇ ਭਇਆ ਭਿਖਾਰੀ। ਇੱਕ ਰਾਜ ਦਰਬਾਰ 'ਚ ਰਾਜਾ ਆਪਣੇ ਤਖ਼ਤ 'ਤੇ ਬੈਠਾ, ਅੱਖ ਲੱਗ ਗਈ ਅਤੇ ਸੁਪਨੇ 'ਚ ਭਿਖਾਰੀ ਬਣਿਆ ਹੋਇਆ। ਸਾਡਾ ਇਹ ਹਾਲ ਹੈ, ਅਸੀਂ ਰਾਜ ਦਰਬਾਰ 'ਚ ਬੈਠੇ ਹਾਂ, ਸਾਰਾ ਕੁਝ ਹੈ ਸਾਡੇ ਕੋਲ, ਪਰ ਇੱਥੇ ਸੁਪਨੇ ਹੀ ਲਈ ਜਾ ਰਹੇ ਹਾਂ, ਇੱਥੇ ਭਿਖਾਰੀ ਬਣੇ ਹੋਏ ਹਾਂ, ਬੈਠੇ ਰਾਜ ਦਰਬਾਰ 'ਚ ਹਾਂ ਪਰ ਸੁਪਨੇ ਪਿਆ। ਇਹ ਸਾਡਾ ਜੀਵਨ ਹੈ ਸੁਪਨਿਆਂ ਵਾਲਾ। ਸਭ ਕੁਝ ਹੁੰਦੇ ਹੁੰਦੇ ਵੀ, ਬਾਦਸ਼ਾਹੀਆਂ ਸਭ ਕੁਝ, ਸਾਰਾ ਗਿਆਨ ਧਿਆਨ ਹੁੰਦੇ ਹੋਏ ਵੀ ਜੀਵਨ ਸੁਪਨੇ 'ਚ ਬਤੀਤ ਕਰ ਰਹੇ ਹਾਂ। ਗੁਰੂ ਤੇਗ ਬਹਾਦਰ ਸਾਹਿਬ ਇਹ ਸਮਝਾਉਂਦੇ ਨੇ, ਸਗਲ ਜਗਤ ਹੈ ਜੈਸੇ ਸੁਪਨਾ, ਬਿਨਸਤ ਲਗਤ ਨਾ ਬਾਰ, ਇੱਕ ਖਿੰਨੇ ਲੱਗਦਾ ਸੁਪਨੇ ਟੁੱਟਣ ਨੂੰ। ਜੀਵਨ ਵੀ ਸਾਰਾ ਸੁਪਨੇ ਦੀ ਤਰ੍ਹਾਂ ਬਤੀਤ ਹੋਣਾ ਹੈ ਜੀ ਰਹਾਓ। ਬਾਰੋ ਪੀਤ ਬਣਾਈ ਰਚ ਪਚ ਰਹਿਤ ਨਹੀਂ ਦਿਨ ਚਾਰ, ਤੈਸੇ ਹੀ ਇਹ ਸੁਖ ਮਾਇਆ ਤੇ ਉਰ ਜੋ ਕਹਾਂ ਗਵਾਰ। ਬਾਰੂ ਭੀਤ, ਮਿੱਟੀ ਦੀ ਕੰਧ ਜੇ ਕੋਈ ਖੜੀ ਕਰਦੇ, 4 ਦਿਨ ਤੋਂ ਵੱਧ ਨਹੀਂ ਟਿਕ ਸਕਦੀ ਉਹ। ਬਾਰੂ ਭੀਤ ਬਣਾਈ ਰਚ ਪਚ, ਉਹਨੂੰ ਭਾਵੇਂ ਜਿੰਨਾ ਮਰਜ਼ੀ ਥੱਪ ਦੇ ਮਿੱਟੀ ਦੇ ਨਾਲ, ਰਹਿਤ ਨਹੀਂ ਦਿਨ ਚਾਰ, ਤੈਸੇ ਹੀ ਇਹ ਸੁੱਖ ਮਾਇਆ ਕੇ ਉਰਜਿਓ ਕਹਾਂ ਗਵਾਰ। ਇਹ ਵੀ ਸੁੱਖ ਨੇ ਸਿਰਫ 4 ਦਿਨਾਂ ਦੇ, ਇਹਦੇ ਵਿੱਚ ਉਰਜ ਕੇ ਕਿਉਂ ਮਨ ਨੂੰ ਸਤਾਉਂਦੇ ਹਾਂ ਜੀ। ਅਜੋ ਸਮਝ ਕਛ ਬਿਗੜਿਓ ਨਾਇਨ, ਭਜਲੇ ਨਾਮ ਮੁਰਾਰ, ਕਹੋ ਨਾਨਕ ਨਿਜ ਮਤ ਸਾਧਨ ਕਹੋ, ਪਾਖਿਓ ਤੋਏ ਪੁਕਾਰ। ਅਜੋ ਸਮਝ ਕਛ ਬਿਗੜਿਓ ਨਾਇਨ, ਅਜੇ ਵੀ ਕੁਝ ਵਿਗੜਿਆ ਨਹੀਂ ਹੈ, ਭਜਲੇ ਰਾਮ ਨਾਮ ਮੁਰਾਰ, ਪ੍ਰਭੂ ਦਾ ਨਾਮ ਪ੍ਰਭੂ ਦਾ ਗੁਣ ਗਾਇਨ ਕਰ ਲੈ। ਕਹੋ ਨਾਨਕ ਨਿਜ ਮਤ ਸਾਧਨ ਕਹੋ, ਆਪਣੀ ਮਤ ਨੂੰ ਸਾਧਾਂ ਦੀ ਸੰਗਤ ਦੇ ਵਿੱਚ ਸਾਧ ਲਈਏ, ਭਾਖਿਓ ਤੋਹੇ ਪੁਕਾਰ। ਭਾਖਿਓ ਕਹਿੰਦੇ, ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਕਿ ਅਸੀਂ ਬੋਲ ਕੇ ਇਹੀ ਪੁਕਾਰ ਕਰਦੇ ਹਾਂ। ਇਸ ਧਰਤੀ 'ਤੇ ਜਿੰਨੇ ਸਾਧ ਜਨ ਨੇ ਉਹ ਵੀ ਇਹੀ ਬੋਲ ਕੇ ਪੁਕਾਰ ਕਰਦੇ ਨੇ ਕਿ ਇਸ ਮਤ ਨੂੰ, ਇਸ ਮਨ ਨੂੰ ਹਕੀਕਤ ਦੇ ਵਿੱਚ ਸੋਧ ਲਿਆ ਜਾਏ ਜੀ। ਸੋਰਠ ਮਹਿਲਾ ਨੋਆ, ਇਹ ਜਗ ਮੀਤ ਨਾ ਦੇਖਿਓ ਕੋਈ, ਸਗਲ ਜਗਤ ਆਪਣੇ ਸੁਖ ਲਾਗਿਓ, ਦੁੱਖ ਮੈਂ ਸੰਗ ਨਾ ਹੋਈ ਰਹਾਉ। ਸੁਰਠ ਮਹੱਲਾ ਨੋਵਾਂ, ਇਹ ਜਗ ਮੀਤ ਨਾ ਦੇਖਿਓ ਕੋਈ, ਜਗਤ ਮੈਂ ਝੂਠੀ ਦੇਖੀ ਪ੍ਰੀਤ, ਇਹ ਪ੍ਰੀਤ ਝੂਠੀ ਹੈ ਜੀ, ਤੌੜ ਤੱਕ ਕੋਈ ਨਹੀਂ ਨਿਭਾ ਸਕਦਾ, ਅੰਤ ਤੱਕ ਕੋਈ ਨਹੀਂ, ਸਿਰਫ ਜ਼ਿੰਦਗੀ ਦੇ ਇੱਕ ਪੱਖ ਨੇ, ਇੱਕ ਪਹਿਲੂ ਨੇ, ਕੋਈ ਥੋੜ੍ਹੇ ਥੋੜ੍ਹੇ ਸਮੇਂ ਲਈ ਸਾਡੇ ਮਿੱਤਰ ਬਣਦੇ ਨੇ। ਸਗਲ ਜਗਤ ਆਪਣੇ ਸੁੱਖ ਲਾਗਿਓ, ਦੁੱਖ ਮੈਂ ਸੰਗ ਨਾ ਹੋਈ। ਮਿੱਤਰਤਾ ਤਾਂ ਸਾਰੇ ਸੁੱਖਾਂ ਤੱਕ ਸੀਮਿਤ ਹੈ, ਸੁੱਖ ਮੈਂ ਆਨ ਬਹੁਤ ਦਿਨ ਘੇਰੇ।
ਇਹ ਵੀ ਅਸੀਂ ਅੱਗੇ ਪੜ੍ਹਾਂਗੇ ਕਿ ਸੁੱਖ ਦੇ ਵਿੱਚ ਬਿਲਕੁਲ ਘੇਰਾ ਪਾ ਕੇ ਬੈਠਣਗੇ ਸਾਡੇ ਨਾਲ। ਪਰ ਸਤਿਗੁਰੂ ਜੀ ਕਹਿੰਦੇ ਹੈ ਕਿ ਅਸਲ ਮਿੱਤਰਤਾ ਨਾਮ ਦੀ ਹੈ, ਜਿਹੜਾ ਸੁੱਖ ਦੇ ਵਿੱਚ ਸਾਨੂੰ ਲੁੱਡੀਆਂ ਨਹੀਂ ਪਾਉਣ ਦਿੰਦਾ। ਅਸੀਂ ਸੁੱਖ 'ਚ ਲੁੱਡੀਆਂ ਨਹੀਂ ਪਾਉਣ ਲੱਗ ਜਾਂਦੇ ਆਮ ਲੋਕਾਂ ਦੀ ਤਰ੍ਹਾਂ, ਚ ਦੁੱਖ ਦੇ ਵਿੱਚ ਫਿਰ ਗਾਫਲਤਾ ਦਾ ਸ਼ਿਕਾਰ ਨਹੀਂ ਹੋ ਜਾਂਦੇ। ਸੁੱਖ ਅਤੇ ਦੁੱਖ ਦੇ ਵਿੱਚ ਬੜਾ ਸਹਿਜ ਹੁੰਦਾ ਇੱਕ ਗੁਰਮੁਖ ਦੇ ਵਿੱਚ, ਕਿਉਂਕਿ ਉਹਦਾ ਮਿੱਤਰ ਨਾਮ ਹੈ, ਉਹਦਾ ਕੋਈ ਹੋਰ ਮਿੱਤਰ ਨਹੀਂ ਹੈ। ਅੱਜ ਕਿਉਂ ਅੱਜ ਸਾਡੇ ਗਾਇਕ ਦੇ ਮਿੱਤਰ ਚੰਗੇ ਨਹੀਂ ਹੈਗੇ? ਤੁਹਾਨੂੰ ਸੱਚੀ ਦੱਸਾਂ, ਅੱਜ ਉਹਨਾਂ ਕੋਲ ਚੰਗੇ ਸਲਾਹਕਾਰ ਨਹੀਂ ਹੈਗੇ। ਜੇ ਉਹਨਾਂ ਗਾਇਕਾਂ ਦੇ ਚੰਗੇ ਸਲਾਹਕਾਰ ਵੀ ਹੋਣ ਨਾ, ਫਿਰ ਉਹ ਮਾਈ ਭਾਗੋ ਵਰਗੀ ਗਲਤੀ ਨਾ ਕਰ ਸਕਣ। ਸੱਚੀ ਗੱਲ ਹੈ, ਬੜੇ ਮਾੜੇ ਨੇ ਜੀ ਚੱਕਣ ਵਾਲੇ, ਗੱਡੀਆਂ ਕਾਰਾਂ, ਨਸ਼ੇ, ਨੱਡੀਆਂ, ਇਹੋ ਜਿਹੇ ਮਾੜੇ ਲਫ਼ਜ਼, ਹਲਕੇ ਲਫ਼ਜ਼। ਜੇ ਉਹ ਵੀ ਚੰਗੇ ਮਿੱਤਰ ਬਣਾਉਣ, ਚੰਗੇ ਸਲਾਹਕਾਰ ਰੱਖਣ, ਫਿਰ ਉਹ ਇਹੋ ਜਿਹੇ ਦਿਨ ਨਾ ਆਉਣ ਕਿ ਇਹੋ ਜਿਹੇ ਲਫ਼ਜ਼ ਇਹੋ ਜਿਹੀ ਸਮਝੋ। ਇੱਕ ਮੇਰਾ ਇਸ਼ਾਰਾ ਹੈ ਕਿ ਮਹਾਰਾਜ ਜੀ ਕਿਹੜੇ ਮਿੱਤਰਤਾ, ਜਿਨ੍ਹਾਂ ਦਿਸੰਦੜਿਆਂ ਦੁਰਮਤ ਵਈਆਂ, ਮਿੱਤਰ ਅਸਾਡੜੇ ਸਹੀ, ਪਰ ਮਿੱਤਰ ਉਹ ਵੀ ਹੈ। ਸੁਣ ਯਾਰ ਹਮਾਰੇ ਸੱਜਣ, ਇੱਕ ਕਰੋ ਬੇਨਤੀ ਆ। ਪਰ ਅਸਲ ਮਿੱਤਰ ਯਾਰ ਉਹੀ ਹੈ ਜਿਹੜਾ ਸੰਗ ਰਹਿਣ ਵਾਲਾ ਹੈ ਜੀ। ਦਾਰਾ ਮੀਤ ਪੂਤ ਸਨ ਬੰਧੀ, ਸਗਰੇ ਤਨ ਸਿਉ ਲਾਗੇ, ਜਬ ਹੀ ਨਿਰ ਤਨ ਦੇਖਿਓ ਨਰ ਕਹੋ, ਸੰਗ ਛੱਡ ਸਭ ਭਾਗੇ। ਦਾਰਾ ਸਪਾਊਸ, ਮੀਤ ਪੂਤ, ਸੰਬੰਧੀ, ਰਿਸ਼ਤੇਦਾਰ, ਸਗਰੇ ਧਨ ਸਿਉ ਲਾਗੇ, ਸਾਰੇ ਸੱਚੇ ਧਨ ਕਰਕੇ ਜੁੜੇ ਹੋਏ ਹਾਂ ਜੀ। ਜਬ ਹੀ ਨਿਰਧਨ ਦੇਖਿਓ ਨਰਕੋ, ਸੰਗ ਛਾੜ ਸਭ ਭਾਗੇ। ਜਿਸ ਵੇਲੇ ਅਸੀਂ ਨਿਰਧਨ ਹੋਣਾ ਸ਼ੁਰੂ ਹੋ ਜਾਵਾਂਗੇ, ਸੱਚੀ ਮੁੱਚੀ ਹੈ ਕੌਣ ਵੱਡਾ, ਮਾਇਆ ਵਡਿਆਈ, ਵਡਿਆਈ ਸਾਰੀ ਮਾਇਆ ਦੀ ਹੈ। ਜਿਸ ਦਿਨ ਨਿਰਧਨ ਹੋ ਗਏ, ਸਾਰੇ ਸਾਥ ਛੱਡ ਕੇ ਭੱਜਣਗੇ ਜੀ। ਕਹੋ ਕਹਾ ਯਾ ਮਨ ਬਾਉਰੇ ਕਹੋ, ਇਨਸਿਓ ਨੇਹ ਲਗਾਇਓ, ਦੀਨਾ ਨਾਥ ਸਗਲ ਪੈ ਭੰਜਨ, ਜਸ ਤਾ ਕੋ ਬਿਸਰਾਇਓ। ਕਹੋ ਕਹਾ ਯਾ ਮਨ ਬਾਉਰੇ ਕੋ, ਹੁਣ ਮਨ ਬੋਰਾ ਸਾਰਾ ਕੁਛ ਦੇਖੀ ਜਾਂਦਾ। ਮਨ ਜਾਣਤ ਸਭ ਬਾਤ, ਜਾਣਤ ਹੀ ਔਗਣ ਕਰੇ, ਜਾਣਦਾ ਸਭ ਕੁਛ ਭਾਈ, ਧਨ ਕਰਕੇ ਸਾਰੇ ਜੁੜੇ ਹੋਏ ਨੇ। ਹੁਣ ਹੋਰ ਕਿਹੜਾ ਯਤਨ ਹੈ ਜਿਹੜਾ ਮੈਂ ਮਨ ਨੂੰ ਸਮਝਾ ਦਾਂ? ਹੁਣ ਸਭ ਕੁਛ ਤਾਂ ਪਤਾ ਹੈ ਮਨ ਨੂੰ, ਜਾਣ ਕੇ ਵੀ ਜੇ ਨਹੀਂ ਜੁੜਦਾ ਤਾਂ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਇਹ ਬੌਰੇ ਮਨ ਨੂੰ ਕੀ ਸਮਝਾਈਏ, ਇਨਸਿਓ ਨੇਹ ਲਗਾਇਓ। ਫਿਰ ਇਹ ਮਨ ਕੱਚੇ ਰੂਪ 'ਚ ਨੇਹ ਲਾਈ ਰੱਖਦਾ ਹੈ। ਦੀਨਾ ਨਾਥ ਸਕਲ ਭੈ ਭੰਜਨ, ਜਿਹੜਾ ਡਰ ਨੂੰ ਖਤਮ ਕਰਨ ਵਾਲਾ ਹੈ, ਦੀਨਾ ਦੇਣ ਵਾਲਾ ਹੈ ਸਦਾ, ਨਾਥ ਹੈ ਸਾਡਾ, ਜਸ ਤਾਕੋ ਬਿਸਰਾਇਓ, ਜਿਹੜਾ ਜਸ ਸਾਨੂੰ ਸੁੱਖ ਦੇਣ ਵਾਲਾ ਹੈ ਉਹਨੂੰ ਵਿਸਰਾਈ ਬੈਠੇ ਹਾਂ ਜੀ। ਸਵਾਨ ਪੂਛ ਜਿਉ ਪਇਓ ਨਾ ਸੁਧਾਓ, ਬਹੁਤ ਯਤਨ ਮੈਂ ਕੀਨੋ, ਨਾਨਕ ਲਾਜ ਬਿਰਧ ਕੀ ਰੱਖੋ, ਨਾਮ ਤੁਹਾਰੋ ਲੀਨੋ। ਸਵਾਨ ਪੂਛ, ਕੁੱਤੇ ਦੀ ਪੂਛ 12 ਸਾਲ ਵੰਜਲੀ ਵਿੱਚ ਰੱਖਦੀ ਹੈ, ਪੰਜਾਬੀ ਕਹਾਵਤ ਹੈ, ਵੰਜਲੀ ਕਹਿੰਦੇ ਬਾਂਸਰੀ। ਜੇ ਉਹਨੂੰ ਸਿੱਧੇ ਬਾਂਸ 'ਚ ਵੀ ਰੱਖਦੀ ਹੈ ਕੁੱਤੇ ਦੀ ਪੂਛ ਨੂੰ, ਫਿਰ ਟੇਢੀ ਦੀ ਟੇਢੀ ਹੈ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਮਨ ਫਿਰ ਟੇਢੇ ਦਾ ਟੇਢਾ ਹੈ, ਇਹ ਟੇਢੇ ਰਸਤੇ ਹੀ ਪੈਣ ਵਾਲਾ ਹੈ। ਸਵਾਨ ਪੂਛ ਜਿਉ ਭਇਓ ਨਾ ਸੁਧੋ, ਸਿੱਧਾ ਹੀ ਨਹੀਂ ਹੋ ਸਕਦੀ, ਬਹੁਤ ਯਤਨ ਮੈਂ ਕੀਨੋ, ਜਿੰਨੇ ਮਰਜ਼ੀ ਯਤਨ ਕਰ ਲਓ ਜੀ, ਉਹ ਫਿਰ ਉਹੋ ਜੀ ਪ੍ਰਭੂ ਜੀ ਮੇਰੇ ਪਾਪਾਂ ਨੂੰ ਜੇ ਤੁਸੀਂ ਵੇਖੋਗੇ, ਮੇਰੇ ਅੰਦਰ ਦੀ ਬਿਰਤੀ ਨੂੰ ਤੁਸੀਂ, ਅਵਗੁਣਾਂ ਨੂੰ ਵੇਖੋਗੇ ਤਾਂ ਮੈਂ ਕਦੀ ਸੁਧਰਨਾ ਨਹੀਂ ਹੈ, ਮੈਂ ਬਸ ਸਵਾਨ ਪੂਛ ਦੀ ਤਰ੍ਹਾਂ। ਪਰ ਤੁਸੀਂ ਕਿਰਪਾ ਕਰੋ, ਤੁਸੀਂ ਆਪਣਾ ਬਿਰਧ ਰੱਖੋ, ਜਿਹੜਾ ਹੁਕਮਨਾਮਾ 11 ਸਤੰਬਰ 2018 ਨੂੰ ਆਇਆ ਸੀ ਕਿ ਪ੍ਰਭੂ ਜੀ ਤੁਹਾਡਾ ਬਿਰਧ ਵੱਡਾ ਹੈ, ਹਮਰੀ ਗਣਤ ਨਾ ਗਣੀਆਂ ਕਾਈ, ਆਪਣਾ ਬਿਰਧ ਪਛਾਣ, ਸਾਡੇ ਤੋਂ ਕੁਛ ਹੋਣ ਵਾਲਾ ਨਹੀਂ ਹੈ, ਬਸ ਤੁਸੀਂ ਆਪਣੇ ਨਾਮ ਦੀ ਪੈਜ ਰੱਖੋ, ਤੁਸੀਂ ਆਪਣਾ ਪਰਦਾ ਰੱਖੋ, ਇਹ ਕਾਜ ਕਰਵਾ ਲਓ। ਇਸੇ ਰੂਪ 'ਚ ਨਾਨਕ ਲਾਜ ਬਿਰਧ ਕੀ ਰੱਖੋ, ਤੁਸੀਂ ਆਪਣੀ ਲਾਜ, ਆਪਣੇ ਬਿਰਧ ਦੀ ਲਾਜ ਆਪ ਹੀ ਰੱਖੋ। ਅਸੀਂ ਤਾਂ ਪਾਪੀ ਹਾਂ, ਅਸੀਂ ਤਾਂ ਕਾਮੀ ਹਾਂ, ਕ੍ਰੋਧੀ ਹਾਂ, ਨਾਨਕ ਲਾਜ ਬਿਰਧ ਕੀ ਰੱਖੋ, ਨਾਮ ਤੁਹਾਰੋ ਲੀਰੋ, ਕਿ ਲੀਨੋ ਤੁਹਾਡਾ ਨਾਮ ਹੀ ਲੈ ਕੇ ਅਸੀਂ ਤਰਾਂਗੇ ਜੀ। ਸੂਰਠ ਮਹਿਲਾ ਨੋਵਾ, ਮਨ ਰੇ ਗਇਓ ਨਾ ਗੁਰ ਉਪਦੇਸ਼, ਕਹਾਂ ਪਇਓ ਜਉ ਮੂਡ ਮੁੰਡਾਇਓ, ਭਗਵਾਉ ਕੀਨੋ ਪੇਸ ਰਹਾਓ। ਬੜਾ ਕੰਟੈਂਪਰੇਰੀ ਸ਼ਬਦ ਹੈ ਜੀ, ਸੂਰਠ ਮਹਿਲਾ ਨੌਵਾਂ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਜਿਹੜਾ ਪਹਿਲਾ ਸ਼ਬਦ ਹੈ ਗੁਰੂ ਗ੍ਰੰਥ ਸਾਹਿਬ ਜੀ ਦਾ, ਉਹ ਤਾਕੀਦ ਕਰਦੇ ਗੁਰੂ ਤੇਗ ਬਹਾਦਰ ਸਾਹਿਬ ਜੀ ਕਿ ਛੱਡ ਦਿਓ ਇੱਕ ਚੀਜ਼। ਅਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਲੋਕ
ਜਿਹੜੇ ਹੈਗੇ ਮਹੱਲਾ ਨੌਵਾਂ ਉਹਦੀ ਜਿਹੜੀ ਆਖਰੀ ਸਲੋਕ ਆਖਰੀ ਤੁੱਕ ਹੈ ਉਹਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਤਾਕੀਦ ਕਰਦੇ ਪਕੜ ਲਓ। ਬੜਾ ਕਮਾਲ ਦੀ ਬਣਤਰ ਹੈ ਬਾਣੀ ਦੀ। ਪਹਿਲਾ ਸ਼ਬਦ ਕਹਿੰਦੇ ਕਿ ਛੱਡ ਦਿਉ, ਆਖਰੀ ਜਿਹੜੀ ਤੁੱਕ ਹੈ ਉਹ ਕਹਿੰਦੇ ਪਕੜ ਲਓ। ਛੱਡਣਾ ਕੀ ਹੈ? ਸਾਧੋ ਮਨ ਕਾ ਮਾਣ ਤਿਆਗੋ, ਆਹ ਤਿਆਗ ਦਿਉ ਭਾਈ। ਜੇ ਆਹ ਚੀਜ਼ ਪਕੜਨੀ ਹੈ ਨਾ ਜਿਹੜੀ ਆਖਰੀ ਤੁੱਕ ਕਹਿ ਰਹੇ, ਰਾਮ ਨਾਮ ਉਰਮੈ ਗਏ ਹੋ ਜਾ ਕੇ ਸਮ ਨਹੀਂ ਕੋਈ, ਇਹ ਕਹਿ ਰਹੇ ਪਕੜ ਲਓ ਆਖਰੀ ਤੁੱਕ ਜਿਹੜੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਹੈ। ਬਿਲਕੁਲ, ਜੇ ਰਾਮ ਦਾ ਨਾਮ ਪਕੜਨਾ ਪੈਣਾ ਹੈ ਤੇ ਇਹ ਮਾਣ ਨੂੰ ਤਿਆਗਣਾ ਪੈਣਾ। ਆਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਦੀ ਲੜੀ ਹੈ। ਆਹ ਬੜੀ ਵਿਉਂਤ ਗੁਰੂ ਅਰਜੁਨ ਸਾਹਿਬ ਮਹਾਰਾਜ ਜੀ ਨੇ ਬਣਾਈ ਹੈ। ਸ਼ਬਦ ਵੀ ਉਸੇ ਰੂਪ 'ਚ, ਮਨ ਰੇ ਗਹਿਓ ਨਾ ਗੁਰ ਉਪਦੇਸ਼, ਗੁਰੂ ਦਾ ਉਪਦੇਸ਼ ਨਹੀਂ ਪਕੜਿਆ ਮਨ ਦੇ ਵਿੱਚ। ਕਹਾ ਭਇਓ ਜੋ ਮੂੰਡ ਮੁੰਡਾਇਓ, ਬਾਰੀ ਭੇਖ ਕਰ ਲਏ। ਮੂੰਡ ਮੁੰਡਾਉਣ ਦਾ ਮਤਲਬ ਸਿਰ ਦੇ ਵਾਲ, ਭਾਵ ਟਕਲਾ ਕਰ ਲਿਆ ਸਿਰ। ਭਗਵੋ ਕੀਨੋ ਭੇਸ, ਤੇ ਭਗਵਾ ਵੇਸ਼ ਧਾਰਨ ਕੀਤਾ ਰਹਾਓ। ਸੱਚ ਛੱਡ ਕੇ ਝੂਠਾ ਹੈ ਲਾਗਿਓ, ਜਨਮ ਅਕਾਰਥ ਖੋਇਓ। ਕਰ ਪਰ ਪੰਚ ਉਧਰ ਨਿਜ ਪੋਖਿਓ, ਪਸ ਕੀ ਨਿਆਈ ਸੋਇਓ। ਸਾਚ ਨੂੰ, ਸੱਚੇ ਨੂੰ ਛੱਡ ਕੇ ਝੂਠੇ ਦੇ ਨਾਲ ਲੱਗ ਗਿਆ, ਜਨਮ ਅਕਾਰਥ ਖੋਇਓ। ਕਰ ਪਰਪੰਚ, ਪਰਪੰਚ ਕਹਿੰਦੇ ਆ ਪਰਪੇਖ, ਝੂਠੇ ਬੰਦਿਆਂ ਨੂੰ ਪਰਪੰਚ ਕਰਨਾ ਪੈਂਦਾ, ਸੱਚੇ ਬੰਦੇ ਨੂੰ ਨਹੀਂ ਕਰਨਾ ਪੈਂਦਾ। ਅੱਜ ਮੀਡੀਆ ਦੇ ਉੱਤੇ ਜਿਹੜਾ ਝੂਠ ਹੈ ਨਾ, ਕਰੋੜਾਂ ਰੁਪਏ ਲਾ ਕੇ ਉਹਦੀ ਮਾਰਕੀਟਿੰਗ ਕੀਤੀ ਜਾ ਰਹੀ ਹੈ, ਪਰੋਸਿਆ ਜਾ ਰਿਹਾ, ਇਹਨੂੰ ਪਰਪੰਚ ਕਹਿੰਦੇ ਆ। ਜਿਹੜੀ ਚਾਰ ਚੀਜ਼ਾਂ ਨੇ, ਧਰਮ ਅਰਥ ਕਾਮ ਮੋਕਸ਼, ਧਰਮ ਅਤੇ ਜਿਹੜਾ ਮੋਕਸ਼ ਹੈ, ਇਹ ਦੋ ਚੀਜ਼ਾਂ ਜਿਹੜੀਆਂ ਨੇ ਇਹ ਬਿਲਕੁਲ ਮਨਫੀ ਹੋ ਗਈਆਂ। ਸਾਡਾ ਜੀਵਨ ਧਰਮ ਤੋਂ ਸ਼ੁਰੂ ਹੋਣਾ ਸੀ ਅਤੇ ਅੰਤ ਮੋਕਸ਼ ਪ੍ਰਾਪਤੀ ਕਰਨੀ ਸੀ। ਧਰਮ ਅਤੇ ਮੋਕਸ਼ ਮਨਫੀ ਹੋ ਗਿਆ। ਅਰਥ ਅਤੇ ਕਾਮ, ਇਹ ਦੋ ਚੀਜ਼ਾਂ, ਅਰਥ ਸ਼ਾਸਤਰ ਇਕਨੋਮਿਕਸ, ਕਾਮ ਡਿਜ਼ਾਇਰਸ, ਕਾਮ ਨੂੰ ਪਰੋਸਿਆ ਜਾ ਰਿਹਾ ਅਰਥ ਸ਼ਾਸਤਰ ਨੂੰ ਚਲਾਉਣ ਵਾਸਤੇ। ਚਮੜੀ ਦੀ ਪੇਸ਼ਕਸ਼ ਕੀਤੀ ਜਾ ਰਹੀ ਹੈ ਕਿਸੇ ਚੀਜ਼ ਨੂੰ ਵੇਚਣ ਲਈ, ਛੋਟੀ ਤੋਂ ਛੋਟੀ। ਇਸ ਰੂਪ ਦੇ ਵਿੱਚ ਅਸੀਂ ਇਹ ਪਰਪੰਚ, ਇਹਨੂੰ ਪਰਪੰਚ ਕਿਹਾ, ਅਸਲ ਦੇ ਵਿੱਚ ਸੰਸਕ੍ਰਿਤ ਭਾਸ਼ਾ ਦਾ ਲਫ਼ਜ਼ ਹੈ, ਬਿਲਕੁਲ ਪਖੰਡ ਕਰਨਾ। ਕਰ ਪਰਪੰਚ ਉਧਰ ਨਿਜ ਪੋਖਿਓ, ਢਿੱਡ ਨੂੰ ਪਾਲਣ ਵਾਸਤੇ ਕੀ ਕੁਝ ਕਰੀ ਜਾ ਰਿਹਾ। ਅੱਜ ਵੈਜੀਟੇਬਲਸ ਕੰਟੈਮੀਨੇਟਿਡ ਨੇ, ਅੱਜ ਦੁੱਧ ਕੰਟੈਮੀਨੇਟਿਡ ਹੈ, ਅੱਜ ਹਵਾ ਕੰਟੈਮੀਨੇਟਿਡ ਹੈ, ਪਾਣੀ ਕੰਟੈਮੀਨੇਟਿਡ ਹੈ। ਢਿੱਡ ਦੀ ਪੂਰਤੀ ਵਾਸਤੇ ਕੀ ਪਰਪੰਚ ਕਰੀ ਬੈਠੇ ਹਾਂ? ਕਹਿੰਦੇ ਪਸ਼ੂ ਕੀ ਨਿਆਈ ਸੋਇਓ। ਜਿਸ ਤਰ੍ਹਾਂ ਐਨ ਸਾਰੀ ਰਾਤ ਜੇ ਕੁੱਤਾ ਅੱਖਾਂ ਖੋਲ੍ਹ ਕੇ ਪਹਿਰੇਦਾਰੀ ਕਰੇ ਅਤੇ ਦਿਨ ਜਿਵੇਂ ਬੇਫਿਕਰ ਹੋ ਕੇ ਸੁੱਤਾ ਰਹਿੰਦਾ ਨਾ, ਬੇਪਰਵਾਹ ਹੋ ਕੇ, ਅਤੇ ਸੱਚੀ ਗੱਲ ਹੈ, ਰਾਤ ਅਸੀਂ ਪਾਪਾਂ ਦੇ ਵਿੱਚ ਗੁਆਲੀ ਅਤੇ ਜਿਸ ਵੇਲੇ ਜਾਗਣਾ ਸੀ ਉਸ ਵੇਲੇ ਅਸੀਂ ਗਫਲਤ ਦੀ ਨੀਂਦ ਦਾ ਸ਼ਿਕਾਰ ਹੋ ਗਏ। ਭਾਵ ਕਿ ਅਸੀਂ ਆਪਣੀ ਰਿਸਪੋਂਸੀਬਿਲਟੀਜ਼ ਨੂੰ ਤਿਆਗ ਕੇ ਸੁੱਤੇ ਪਏ ਹਾਂ ਜੀ। ਰਾਮ ਭਜਨ ਕੀ ਗਤ ਨਹੀਂ ਜਾਣੀ, ਮਾਇਆ ਹੱਥ ਬਿਕਾਨਾ। ਉਰਜੇ ਰਹੇ ਹੋ ਬਿਖਿਆਨ ਸੰਗ ਬਾਉਰਾ, ਨਾਮ ਰਤਨ ਬਿਸਰਾਨਾ। ਪ੍ਰਭੂ ਦੇ ਭਜਨ ਦੀ ਗਤ ਨਹੀਂ ਜਾਣੀ, ਮਾਇਆ ਹੱਥ ਬਿਕਾਣਾ ਵਿਕ ਗਏ ਜੀ। ਉਰਜ ਰਹੇ ਹੋ ਬਿਖਿਆ ਸੰਗ ਬਾਉਰਾ, ਬਾਉਰੇ ਹੋਏ ਆ ਮਾਇਆ ਦੇ ਰੰਗ 'ਚ, ਵਿੱਕੇ ਪਏ ਹਾਂ, ਜ਼ਮੀਰ ਵਿੱਕੇ ਪਏ ਨੇ ਜੀ ਸਾਡੇ। ਨਾਮ ਰਤਨ ਬਿਸਰਾਨਾ, ਨਾਮ ਦਾ ਰਤਨ ਵੀ ਵਿਸਰੇ ਪਏ ਹਾਂ ਜੀ। ਰਹੋ ਅਚੇਤ ਨਾ ਚੇਤਿਓ ਗੋਬਿੰਦ, ਬਿਰਥਾ ਆਉਦ ਸਿਰਾਨੀ। ਕਹੋ ਨਾਨਕ ਹਰ ਬਿਰਦ ਪਛਾਨੋ, ਭੁੱਲੇ ਸਦਾ ਪੁਰਾਨੀ। ਅਚੇਤ ਹੈਗੇ ਹਾਂ ਜੀ, ਨਾ ਚੇਤਿਓ ਗੋਬਿੰਦ, ਚੇਤ ਜਾਗੇ ਨਹੀਂ, ਪ੍ਰਭੂ ਨੂੰ ਚੇਤੇ ਨਹੀਂ ਕੀਤਾ। ਬਿਰਥਾ ਆਉਦ ਸਿਰਾਨੀ, ਸਾਰੀ ਉਮਰ ਇਸ ਰੂਪ 'ਚ ਹੀ ਸਿਰਾਨੀ ਬਤੀਤ ਹੋ ਗਈ। ਕਹੋ ਨਾਨਕ ਹਰ ਬਿਰਦ ਪਛਾਨੋ, ਭੁੱਲੇ ਸਦਾ ਪੁਰਾਣੀ। ਅਸੀਂ ਤਾਂ ਸਦਾ ਹੀ ਭੁੱਲਣ ਹਾਰ ਹਾਂ ਪ੍ਰਭੂ ਜੀ, ਪਰ ਤੁਸੀਂ ਆਪਣਾ ਬਿਰਦ ਪਛਾਣੋ ਅਤੇ ਸਾਨੂੰ ਆਪਣੇ ਚਰਨਾਂ ਨਾਲ ਜੋੜੀ ਰੱਖੋ ਜੀ। ਸੋਰਠ ਮਹਿਲਾ ਨੋਵਾ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਨ, ਸੁਖ ਸਮੇਂ ਹਰ ਪੈ ਨਹੀਂ ਜਾ ਕੇ, ਕੰਚਨ ਮਾਟੀ ਮਨ ਰਹਾਓ। ਕੋਈ ਕਰੋੜਾਂ 'ਚ ਇੱਕ ਹੈ ਜਿਹੜਾ ਇਸ ਸ਼ਬਦ ਦੇ ਲਖਾਇਕ, ਸ਼ਬਦ ਦੇ ਅਰਥ ਆਪਣੇ ਜੀਵਨ ਵਿੱਚੋਂ ਕਰਦਾ ਗੁਰੂ ਤੇਗ ਬਹਾਦਰ ਸਾਹਿਬ, ਉਹਨੂੰ ਨਮੋ ਕਰਦੇ ਨੇ, ਉਹਨੂੰ ਸ਼ਾਬਾਸ਼ ਆਖਦੇ ਨੇ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁੱਖ ਸਨੇਹੇ ਅਰ ਭੈ ਨਹੀਂ ਜਾ ਕੇ। ਸੁੱਖ ਸਨੇਹੇ ਦਾ ਭਾਵ ਕਿ ਲੁੱਡੀਆਂ ਨਹੀਂ ਪਾਉਣ ਲੱਗ ਜਾਂਦਾ, ਸੁੱਖਾਂ 'ਚ ਸਭ ਕੁਛ ਭੁੱਲ ਨਹੀਂ ਜਾਂਦਾ। ਅਰ ਭੈ ਨਹੀਂ ਜਾ ਕੇ, ਅਤੇ ਉਹਨੂੰ ਸੁੱਖ ਦੇ ਖੁੰਝਣ ਦਾ ਡਰ ਵੀ ਨਹੀਂ ਹੁੰਦਾ।
ਅੱਜ ਸੱਚੀ ਮੁੱਚੀ ਸਾਨੂੰ ਜਿੰਨੇ ਕੁ ਆਰਾਮ ਜਿੰਨਾ ਕੁ ਸੁੱਖ ਹੈ ਇਹਦੇ ਖੁੰਝਣ ਦਾ ਡਰ ਸਾਡੇ ਧੁਰ ਅੰਦਰ ਕਿੱਥੇ ਲੁਕਿਆ ਪਿਆ ਹੈ, ਪਰ ਉਹ ਕੋਈ ਵਿਰਲਾ ਹੈ ਜਿਹਨੂੰ ਇਹਦਾ ਕੋਈ ਡਰ ਨਹੀਂ ਹੈ। ਇਹ ਇਸ ਰੂਪ 'ਚ ਸੁੱਖ ਸਨੇ ਅਰ ਭੈ ਨਹੀਂ ਜਾਕੇ ਕੰਚਨ ਮਾਟੀ ਮਨ ਹੈ, ਬਿਲਕੁਲ ਕੰਚਨ ਸੋਨੇ ਨੂੰ ਮਿੱਟੀ ਕਰਕੇ ਵੇਖੇ, ਇਹ ਕੋਈ ਵਿਰਲਾ ਹੈ ਜੀ ਰਹਾਓ। ਨਹਿ ਨਿੰਦਿਆ ਨਹਿ ਉਸਤਤ ਜਾਕੇ ਲੋਭ ਮੋਹ ਅਭਿਮਾਨਾ ਹਰਖ ਸੋਗ ਤੇ ਰਹਿ ਨਿਆਰੋ ਨਾਹੀ ਮਾਨ ਅਪਮਾਨਾ। ਨਿੰਦਾ ਸੁਣ ਕੇ ਅੰਦਰ ਦਾ ਸੜੇ ਨਹੀਂ, ਉਸਤਤ ਸੁਣ ਕੇ ਫੂਕ ਨਾ ਭਰ ਜਾਏ, ਕੋਈ ਵਿਰਲਾ ਜੀ। ਉਸਤਤ ਸੁਣਨ ਨੂੰ ਸਾਡੇ ਕੰਨ ਬੜੇ ਸਵਾਦ ਮਾਣਦੇ ਨੇ, ਇੱਕ ਨਿੰਦਾ ਦਾ ਲਫ਼ਜ਼ ਸਾਡੇ ਤੋਂ ਬਰਦਾਸ਼ਤ ਨਹੀਂ ਹੁੰਦਾ, ਪਰ ਕੋਈ ਵਿਰਲਾ ਜਿਹਨੂੰ ਨਿੰਦਾ ਅਤੇ ਉਸਤਤ ਕੋਈ ਪਰਵਾਹ ਨਹੀਂ। ਜੇ ਨਿੰਦਾ ਕਰਦੇ ਆ ਕੋਈ ਉਹਦੀ ਅਤੇ ਉਹ ਕਹਿੰਦਾ ਨਿੰਦੋ ਨਿੰਦੋ ਮੋਕੋ ਲੋਕ ਨਿੰਦੋ। ਮੈਨੂੰ ਨਿੰਦਾ ਬੜੀ ਚੰਗੀ ਲੱਗਦੀ ਹੈ, ਨਿੰਦਾ ਜਨ ਤੇ ਖਰੀ ਪਿਆਰੀ, ਨਿੰਦਾ ਬਾਪ ਨਿੰਦਾ ਮਹਿਤਾਰੀ। ਇਸ ਰੂਪ 'ਚ ਜੇ ਕੋਈ ਉਸਤਤ ਕਰਦਾ ਅਤੇ ਫਿਰ ਉਹ ਕਹਿੰਦਾ ਪ੍ਰਭੂ ਇਹ ਉਸਤਤ ਮੇਰੀ ਥੋੜ੍ਹੀ ਹੈ, ਇਹ ਤਾਂ ਮੈਂ ਨਾ ਹੀ ਕੁਛ ਹੋ ਨਾ ਹੀ ਕਿਛ ਆਹੇ ਨਾ ਮੋਰਾ, ਇਹ ਤੁਹਾਡੀ ਹੈ। ਨਹਿ ਨਿੰਦਿਆ ਨਹਿ ਉਸਤਤ ਜਾਕੇ ਲੋਭ ਮੋਹ ਅਭਿਮਾਨਾ, ਨਾ ਲੋਭ ਨਾ ਮੋਹ ਨਾ ਅਭਿਮਾਨ, ਹਰਖ ਸੋਗ ਇਹ ਦੋ ਨੇ, ਹਰਖ ਖੁਸ਼ੀ ਸੋਗ ਗਮੀ ਅਤੇ ਰਹਿ ਨਿਆਰੋਂ, ਦੋਨੋਂ ਅਵਸਥਾਵਾਂ ਦੇ ਵਿੱਚ ਉਹ ਬਿਲਕੁਲ ਮਨ ਸਹਿਜ ਰਹੇ, ਬਿਲਕੁਲ ਇੱਕੋ ਜਿਹਾ ਰਹੇ। ਨਾ ਹੀ ਮਾਨ ਅਪਮਾਨਾ, ਨਾ ਉਹਨੂੰ ਮਾਨ ਤੰਗ ਕਰੇ, ਨਾ ਉਹਨੂੰ ਅਪਮਾਨ ਮਨ ਦੀ ਅਵਸਥਾ ਨੂੰ ਖਰਾਬ ਕਰੇ ਜੀ। ਆਸਾ ਮਨਸਾ ਸਗਲ ਤਿਆਗ ਹੈ ਜਗ ਤੇ ਰਹਿ ਨਿਰਾਸਾ, ਕਾਮ ਕ੍ਰੋਧ ਜੇ ਪਰਸੈ ਨਾਹਨ ਤੇ ਘਟ ਬ੍ਰਹਮ ਨਿਵਾਸਾ। ਆਸਾ ਬਾਹਰ ਦੀਆਂ ਇੱਛਾਵਾਂ ਮਨਸਾ ਮਨ ਦੇ ਅੰਦਰ ਦੀ ਫੁਰਨੇ ਸਾਰਾ ਕੁਝ ਤਿਆਗ ਕੇ ਬੰਦਗੀ ਦੇ ਵਿੱਚ ਰਹੇ, ਜਗ ਤੇ ਰਹੇ ਨਿਰਾਸਾ, ਜਗਤ ਜੋ ਕਰ ਰਿਹਾ ਉਹਨੂੰ ਕਰਨ ਦੇ, ਆਪਣੀ ਬੰਦਗੀ ਉਹ ਜਗਤ ਤੋਂ ਨਿਰਾਸ਼ ਹੋ ਕੇ ਕਰੇ, ਜੋ ਜਗਤ ਕੀ ਕਹਿੰਦਾ ਕੀ ਨਹੀਂ ਕਹਿੰਦਾ ਕੀ ਸਰੂਪ 'ਚ ਨਿਰਾਸ਼ ਹੋ ਜਾਏ। ਕਾਮ ਕ੍ਰੋਧ ਜਿਹੇ ਪਰਸੈ ਨਾ ਹਨ, ਜਿਹਨੂੰ ਕਾਮ ਅਤੇ ਕ੍ਰੋਧ ਨਹੀਂ ਪਰਸਦਾ ਨਾ, ਪਰ ਦਾਰਾ ਇਸ ਰੂਪ 'ਚ ਪਰ ਧਨ ਪਰ ਧਨ ਪਰ ਤਨ ਪਰ ਦਾਰਾ ਪਰ ਹਰੀ ਤਾਕੈ ਨਿਕਟ ਵਸੈ ਨਰ ਹਰੀ। ਇਹ ਹੈ ਕਾਮ ਕ੍ਰੋਧ ਤੇ ਜਿਹੇ ਪਰਸੈ ਨਾਹਿਨ ਤੇ ਘੱਟ ਬ੍ਰਹਮ ਨਿਵਾਸਾ। ਕਾਮ ਤੇ ਕ੍ਰੋਧ ਇਹ ਦੋ ਬੜੇ ਧਾਨਕ ਨੇ ਜੀ। ਕਾਮ ਕ੍ਰੋਧ ਨਗਰ ਬੋ ਭਰਿਆ ਮਿਲ ਸਾਧੂ ਖੰਡਲ ਖੰਡਾ, ਕਾਮ ਕ੍ਰੋਧ ਕਾਇਆ ਕੋ ਗਾਲੇ, ਸੈਂਕੜੇ ਵਾਰ ਇਹ ਦੋ ਵਿਕਾਰ ਆਏ ਨੇ। ਜਿਹੜੇ ਇਹਨਾਂ ਦੋਨਾਂ ਨੂੰ ਕੰਮ ਕਾਬੂ ਕਰ ਲਏ ਉਹਦੇ ਅੰਦਰ ਬ੍ਰਹਮ ਦਾ ਨਿਵਾਸ ਹੈ ਜੀ। ਗੁਰ ਕਿਰਪਾ ਜੇ ਨਰ ਕਉ ਕੀਨੀ ਤੇ ਇਹ ਜੁਗਤ ਪਛਾਨੀ, ਨਾਨਕ ਲੀਨ ਪਇਓ ਗੋਬਿੰਦ ਸਿਉ ਜਿਉ ਪਾਨੀ ਸੰਗ ਪਾਨੀ। ਪਰ ਐਸੀ ਅਵਸਥਾ ਕਿਸੇ ਵਿਰਲੇ ਨਰ ਦੇ ਉੱਤੇ ਕੀਤੀ ਜਾਂਦੀ ਹੈ ਜਿਹਨੂੰ ਮਹਾਰਾਜ ਆਪ ਹੀ ਆਪਣੀ ਜੁਗਤ ਦੀ ਪਛਾਣ ਕਰਾਉਂ। ਨਾਨਕ ਲੀਨ ਪਇਓ ਗੋਬਿੰਦ ਸਿਉ ਜਿਉ ਪਾਣੀ ਸੰਗ ਪਾਣੀ, ਪਾਣੀ ਪਾਣੀ ਵਿੱਚ ਮਿਲ ਗਿਆ, ਰਾਵੀ ਦਾ ਜਿਹੜਾ ਪਾਣੀ ਹੈ ਉਹ ਚਨਾਬ 'ਚ ਮਿਲ ਗਿਆ, ਅਤੇ ਕਿਹੜਾ ਰਾਵੀ ਦਾ ਅਤੇ ਕਿਹੜਾ ਚਨਾਬ ਦਾ, ਅਤੇ ਰਾਵੀ ਚਨਾਬ ਜੇਹਲਮ ਦਾ ਸਮੁੰਦਰ 'ਚ ਮਿਲ ਗਿਆ, ਅਤੇ ਉਹਨਾਂ ਵਿੱਚੋਂ ਕਿਹੜਾ ਉਹ ਤਾਂ ਸਮੁੰਦਰ ਦਾ ਹੋ ਗਿਆ। ਜਿਉਂ ਪਾਣੀ ਸੰਗ ਪਾਣੀ, ਜਿਵੇਂ ਰੱਬ ਹਰਜਨ ਐਸਾ ਚਾਹੀਏ ਜੈਸਾ ਹਰ ਹੀ ਹੋਏ, ਪ੍ਰਭੂ ਦੀ ਬੰਦਗੀ ਕਰਨ ਵਾਲਾ ਉਸੀ ਦੇ ਰੂਪ 'ਚ ਮਿਲ ਜਾਂਦਾ ਹੈ ਜੀ। ਸੋਰਟ ਮਹਿਲਾ ਨੂੰ ਪ੍ਰੀਤਮ ਜਾਨ ਲੇ ਹੋ ਮਨ ਮਾਹੀ, ਆਪਣੇ ਸੁਖ ਸਿਉ ਹੀ ਜਗ ਪਾਉਂਦੇ ਹੋ, ਕੋ ਕਾਹੂ ਕੋ ਨਾਹੀ ਰਹਾਉ। ਇਹ ਆਖਰੀ ਸ਼ਬਦ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੋਰਠ ਰਾਗ ਦੇ ਵਿੱਚ ਬਹੁਤ ਡੂੰਘਾ ਇਹਦੇ ਵਿੱਚ ਉਪਦੇਸ਼ ਹੈ ਜੀ। ਪ੍ਰੀਤਮ ਮੇਰੇ ਪਿਆਰੇ, ਜਾਣ ਲਿਓ ਮਨ ਮਾਹੀ, ਮਨ ਦੇ ਅੰਦਰ, ਮਾਹੀ ਦਾ ਮਤਲਬ ਮਨ ਦੇ ਅੰਦਰ, ਜਾਣ ਲਓ ਆਪਣੇ ਸੁਖ ਸਿਉਂ ਹੀ ਜਗ ਫਾਂਦੇ ਹੋ। ਸਾਰਾ ਜਗ ਆਪਣੇ ਹੀ ਗਰਜ਼ਾਂ ਕਰਕੇ, ਆਪਣੇ ਸੁੱਖਾਂ ਕਰਕੇ ਸਾਡਾ ਇਸਤੇਮਾਲ ਕਰ ਰਿਹਾ। ਕੋ ਕਾਹੂ ਕੋ ਨਾਹੀ, ਇਸਤੇਮਾਲ ਤਾਂ ਕਰੇਗਾ ਹੀ, ਸਾਰੇ ਇਸਤੇਮਾਲ ਅਸੀਂ ਵੀ ਕਈਆਂ ਦਾ ਕਰ ਰਹੇ ਹਾਂ ਜੀ। ਅਸੀਂ ਵੀ ਇੱਕ ਰੂਪ ਦੇ ਵਿੱਚ ਇਹ ਜ਼ਿੰਦਗੀ ਦੀ ਰੋਹ ਰੀਤ ਹੈ, ਪਰ ਕੋਈ ਵਿਰਲਾ ਜਿਹੜੇ ਇਸ ਰੂਪ ਨੇ ਅੰਦਰੋਂ ਟਿਕ ਕੇ ਪ੍ਰਭੂ ਦੇ ਨਾਮ ਨੂੰ ਆਪਣਾ ਸਭ ਕੁਛ ਮਾਣ ਲੈਂਦਾ ਹੈ ਜੀ ਰਹਾਓ। ਸੁਖ ਮਿਆਨ ਬਹੁਤ ਮਿਲ ਬੈਠਤ ਰਹਿਤ ਚਾਹੂੰ ਦਿਸ ਕੇ ਰਹਿ,
बिपत परी सब ही संग छाड़त को नयावत मेरे। सुखने विच सारे आके नाल बैठणगे, चौ दिस चारों दिशावें च घेर के बैठ जाणगे। जिस वेले बिपत पैगी ना, बिपत परी सब ही संग छाड़त, सारे भज जाणगे जी। कौ ना आवत नेरा, नेरा भाव मदद करन वास्ते कोई नहीं आएगा। जे को होवै दुबला नंग भुख की पीड़, दमड़ा पल्लै ना पवै ना को देवै धीर। स्वार्थ स्वाव ना को करै, कोई भी नहीं करेगा किसी रूप दे विच भी। कहिंदे किसी रूप च भी कोई नाल आके, पर चित आवै उस पार ब्रह्म तां नेचल होवै राज। ये समझिया जाए जे वह भी चित आ जाए तो राज भी मिल जाता है, पर जे वह विसर गया ना इस तन पांडे ते या भांडे ते या बाहरी तौर ते कोई दुख आएगा ना, स्वाद लैण वाले बहुत होणगे। हाँ थोड़े दिन वो जिहड़े आ टीवी ते चलदे ने डेली सोप्स, वो सीरीयल घट वेखणगे, तुहाडे घर दे जिहड़े दुख वाले चस्के ने साडे घर दे वो मानण वास्ते आ जाणगे, देखिए की गल है, अगला की एपीसोड है, अगले की गल बणी। अगले दुख दे विच ना ये लोग स्वाद मानण वाले बड़े हो जाणगे, पर असल दे विच कोई मददगार कोई नहीं होएगा। ये सतगुरु गुरु तेग बहादुर साहब जी समझाउंदे, कहो ना आवत नेरा, कोई नेड़े नहीं टुकदा जी। घर की नार बहुत हित जासिउ, सदा रहत संग लागी। जब ही हंस तजी ए काया, प्रेत प्रेत कर पागी। जिन्ना चिर तक श्वास ने, जिन्ना चिर तक जीवन ने ताकत है, उन्ना चिर तक ही सारा जीवन ये सफल है। जिस दिन ये तन भी छड़ गया तो नाल वाले भी जिहड़ी नाल रहिंदी है सदा वो भी दूर भजेगी, प्रेत प्रेत कर आखेगी जी। एह बिध को ब्योहार बनयो है, जासियो ने लगायो, अंत बार नानक बिन हर जी को काम ना आयो। जीवन दी रोह रीत है, एह बिद को व्यवहार बनयो है। व्यवहार कहिंदे है बस यही जीवन है, यही जिंदगी दा बस एक तरह दी रोह रीत बनी है, एक तरह दा व्यवहार है, रिवाज जिन्हों कहिंदे आ। जा सियो नेह लगायो, जिदे नाल भी नेह लगाया उन्हें सुखां करके आनंद माणिया ते दुखां च साथ छड़ दिता। अंत बार नानक बिन हर जी, अंत वेले भाव दुख वेले भी अंत वेले भी प्रभु दे नाम तो बिना प्रभु जी को काम ना आयो, कोई नाल निभण वाला नहीं है जी। सोरठ महला पहला, घर पहला अष्टपदियां, चौथ की एक ओहंकार, सतगुर प्रसाद दुबदा ना पड़ो, हर बिन होर ना पूजो, मड़े मसान ना जाई, तृष्णा राच ना पर कर जावा, तृष्णा नाम बुझाई। इस तो पहला गिनती तुसी देख रहे हो, तीन तीन पदियां दा शब्द है, बारह गुरु तेग बहादुर साहब दे सोरठ राग दे बारह शब्द, ते 139 कुल गिनती है सोरठ राग दे गुरु तेग बहादुर साहब ते पिछे गुरु अर्जुन साहब जी दे सारे शब्दां दी गिनती मिला के। अगे हुण धन गुरु नानक साहब महाराज जी दी अष्टपदियां, अष्टपदी दे लमेरे शब्द दी आरंभता है, चौतुकी नाल लगाया है जी, चौतुकियां दे विच है। एक ओंकार सतगुर प्रसाद, अठ टोटल अठ दी गिनती है, ते उन्हां अठां पदियां दी एक एक पदा चार चार तुकां दा है, मतलब सब तो लंबेरे शब्द इन्हां नूं कहा गया है जी। एक ओंकार सतगुर प्रसाद, धन गुरु नानक साहब कहिंदे जे भाई बंदगी करनी है तो इस रूप च करो, दुबदा ना पढ़ो, इस तरह की गलबात ना पढ़ो ना छेड़ो जिहड़े मन दे विच विकार पैदा करे, मन दे विच चिंता पैदा करे। हर बिन होर ना पूजो, जे प्रभु नूं तुसी ध्याउणा ही है तो फिर प्रभु एक नूं ही ध्याओ, फिर किसी होर पासे उधर भी चले गए, उधर भी चले गए, उधर भी चले गए, प्रभु जी कहिंदे उधर ना जाओ। ते तीजा मड़ै मसाण ना जाई, मड़ै मड़ियां दे उत्ते मसाणा दे उत्ते इस थां ते ते भुल के भी नहीं जाना जी, तृष्णा राच ना भर कर जावा। तृष्णा दे विच ये मन ग्रसिया होया, इस तृष्णा नूं इन्ना क रोको कि ये पराए घर वल ना तके,
ਆਪਣੇ ਆਪ ਦੀ ਪਛਾਣ ਕਰੇ, ਤ੍ਰਿਸ਼ਨਾ ਨਾਮ ਬੁਝਾਈ, ਇਹ ਤ੍ਰਿਸ਼ਨਾ ਨਾਮ ਤੋਂ ਹੀ ਬੁਝੇਗੀ ਜੀ। ਕਰ ਪੀਤਰ ਕਰ ਗੁਰੂ ਦਿਖਾਇਆ, ਸਹਿਜ ਰਤੇ ਮਨ ਪਾਈ, ਤੂੰ ਆਪੇ ਦਾਨਾ ਆਪੇ ਬਿਨਾ, ਤੂੰ ਦੇਵ ਹੈ ਮਤ ਸਾਈ। ਕਬੀਰ ਸਾਹਿਬ ਵੀ ਕਹਿੰਦੇ ਕੋਠਾ ਅੰਦਰ ਕੋਠੜੀ ਪਰਮ ਕੋਠੀ ਵਿਚਾਰ, ਇਹਦੇ ਇਹ ਇਹ ਕੋਠਾ ਹੈ ਸਰੀਰ, ਇਹਦੇ ਅੰਦਰ ਇੱਕ ਕੋਠੀ ਹੈ, ਘਰ ਭੀਤਰ ਘਰ, ਇਸ ਘਰ ਦੇ ਅੰਦਰ ਇੱਕ ਹਿਰਦਾ ਘਰ ਹੈ, ਉਹ ਹਿਰਦਾ ਘਰ ਕੀ ਹੈ ਜਿੱਥੇ ਪ੍ਰਭੂ ਦਾ ਨਾਮ ਟਿਕਣਾ ਹੈ। ਘਰ ਭੀਤਰ ਘਰ ਗੁਰੂ ਦਿਖਾਇਆ, ਸਹਿਜ ਰਤੇ ਮਨ ਭਾਈ, ਜਿਹਦਾ ਮਨ ਸਹਿਜ ਟਿਕਿਆ ਉਹਨੇ ਇਸ ਘਰ ਦੀ ਨਿੱਜ ਘਰ ਦੀ ਪਛਾਣ ਕੀਤੀ, ਤੂੰ ਆਪੇ ਦਾਨਾ ਆਪੇ ਹੀ, ਤੂੰ ਦਾਨਾ ਭਾਵ ਜਾਣਨ ਵਾਲਾ ਹੈ, ਆਪੇ ਬਿਨਾਂ ਦੇਖਣ ਵਾਲਾ ਹੈ, ਤੂੰ ਦੇਵਹਿ ਮਤ ਸਾਈ, ਤੂੰ ਪ੍ਰਭ ਦਾਤਾ ਦਾਨ ਮਤ ਪੂਰਾ, ਹਮ ਥਾਰੇ ਪੇਖਾਰੀ ਜੀ। ਉਹ ਬੰਦਗੀ ਦੀ ਮਤ ਵੀ ਪ੍ਰਭੂ ਜੀ ਤੁਸੀਂ ਹੀ ਦੇਣ ਵਾਲੇ ਹੋ ਜੀ। ਮਨ ਬੈਰਾਗ ਰਤੋਂ ਬੈਰਾਗੀ, ਸ਼ਬਦ ਮਨ ਬੇਦਿਆ ਮੇਰੀ ਮਾਈ, ਅੰਤਰ ਜੋਤ ਨਿਰੰਤਰ ਬਾਣੀ, ਸਾਚੇ ਸਾਹਿਬ ਸਿਉ ਲੈ ਬੁਲਾਈ ਰਾਉ। ਮਨ ਬੈਰਾਗ ਰਤੋਂ ਬੈਰਾਗੀ, ਮਨ ਤੇ ਬੈਰਾਗ ਉਹਦਾ ਹੀ ਹੈ ਜਿਹੜਾ ਸੱਚੀ ਮੁੱਚੀ ਬੈਰਾਗੀ ਬਣ ਜਾਏ, ਵਿਕਾਰਾਂ ਤੋਂ ਬਚ ਜਾਏ, ਬਾਹਰ ਦੀ ਆਹ ਦੁਨੀਆਂ ਦੀ ਲੋਕ ਕੀ ਕਹਿੰਦੇ ਆ ਕੀ ਨਹੀਂ ਕਹਿੰਦੇ ਇਸ ਤੋਂ ਨਿਰਲੇਪ ਹੋ ਜਾਏ, ਇਸ ਰੂਪ 'ਚ ਬੈਰਾਗ 'ਚ ਬੈਰਾਗੀ ਬਣ ਜਾਏ। ਸ਼ਬਦ ਮਨ ਵਿਧਿਆ ਮੇਰੀ ਮਾਈ, ਇਹ ਮਨ ਵਿੰਨਿਆ ਜਾਏ ਸ਼ਬਦ ਦੇ ਵਿੱਚ, ਪਤਾ ਲੱਗ ਜਾਏ ਕਿ ਇਹ ਇਹ ਅੰਦਰ ਦੇ ਔਗੁਣ ਨੇ ਸ਼ਬਦ ਨੇ ਐਨ ਚੀਰ ਕੇ ਰੱਖ ਦਿੱਤਾ। ਹਰ ਪ੍ਰੇਮ ਬਾਣੀ ਮਨ ਮਾਰਿਆ, ਅਣਿਆਲੇ ਅਣੀਆਂ ਰਾਮ ਰਾਜ, ਇਸ ਰੂਪ 'ਚ ਮਨ ਵਿਧਿਆ ਜਾਏ। ਅੰਤਰ ਜੋਤ ਨਿਰੰਤਰ ਬਾਣੀ, ਸਤਿਗੁਰੂ ਜੀ ਕਹਿੰਦੇ ਜਿਹਦੇ ਅੰਤਰ ਇਹ ਜੋਤ ਪ੍ਰਗਟ ਹੋਈ ਹੈ ਨਾ, ਉਹ ਨਿਰਅੰਤਰ ਬਾਣੀ ਜਪਣ ਨਾਲ ਹੀ ਜੋਤ ਪ੍ਰਗਟ ਹੋਈ ਹੈ। ਮਹਾਰਾਜ ਜੀ ਕਹਿੰਦੇ ਸਭ ਮਹਿ ਜੋਤ ਜੋਤ ਹੈ ਸੋਏ, ਪਰ ਤਿਸਦੈ ਚਾਨਣ ਸਭ ਮਹਿ ਚਾਨਣ, ਜਿਹੜਾ ਇੱਥੇ ਚਾਨਣ ਕਰੇਗਾ ਉਹ ਸਾਰਿਆਂ ਦੇ ਵਿੱਚ ਚਾਨਣ ਕਰ ਲਏਗਾ, ਭਾਵ ਉਹਨੂੰ ਉਸ ਪ੍ਰਭੂ ਦਾ ਚਾਨਣ ਸਾਰਿਆਂ 'ਚ ਦਿਸੇਗਾ। ਪਰ ਉਹਦਾ ਚਾਨਣ ਹੋਇਆ ਜਿਹਨੇ ਨਿਰਅੰਤਰ ਬਾਣੀ ਨੂੰ ਜਪਿਆ, ਸਾਚੇ ਸਾਹਿਬ ਸਿਉਂ ਲਿਵ ਲਾਈ, ਪ੍ਰਭੂ ਨਾਲ ਲਿਵ ਲਾਈ ਹੈ ਜੀ ਰਹਾਓ। ਅਸੰਖ ਬੈਰਾਗੀ ਕਹਿ ਬੈਰਾਗ, ਸੋ ਬੈਰਾਗੀ ਜੇ ਖਸਮੈ ਪਾਵੈ, ਹਿਰਦੈ ਸ਼ਬਦ ਸਦਾ ਪੈ ਰਚਿਆ, ਗੁਰ ਕੀ ਕਾਰ ਕਮਾਵੈ। ਅਸੰਗ ਬੈਰਾਗੀ ਕਹਿ ਬੈਰਾਗ, ਉਹ ਕਹਿੰਦੇ ਆ ਕਿ ਇਹ ਵੀ ਬੈਰਾਗ ਹੈ, ਇਹ ਵੀ ਬੈਰਾਗ ਦਾ ਸਮਝੋ ਕਿ ਅਸੀਂ ਇਹ ਵੀ ਛੱਡਤਾ, ਅਸੀਂ ਇਹ ਵੀ ਛੱਡਤਾ, ਉਧਰੋਂ ਵੀ ਗਏ, ਉਹਨੂੰ ਵੀ ਬੁਲਾਉਣਾ, ਉਹਨੂੰ ਵੀ ਕਰਨਾ, ਬਿਲਕੁਲ ਗੁਰੂ ਸਾਹਿਬ ਕਹਿੰਦੇ ਇਹ ਕੋਈ ਬੈਰਾਗ ਨਹੀਂ ਹੈ, ਇਹ ਸਿਰਫ ਆਪਣੇ ਹਉਮੈ ਨੂੰ ਪੱਠੇ ਪਾਉਣੇ ਆ, ਦੁਨੀਆਂ ਨੂੰ ਦੱਸਣਾ ਕਿ ਅਸੀਂ ਇਹ ਵੀ ਕੀਤਾ ਹੋਇਆ, ਇਹ ਵੀ ਕੀਤਾ ਹੋਇਆ, ਇਹ ਵੀ ਕੀਤਾ ਹੋਇਆ। ਅਸੰਖ ਬੈਰਾਗੀ ਕਹਿ ਬੈਰਾਗ, ਸੋ ਬੈਰਾਗੀ ਜੇ ਖਸਮੈ ਭਾਵੈ, ਅਸਲ ਬੈਰਾਗੀ ਤਾਂ ਉਹ ਹੈ ਜਿਹੜਾ ਖਸਮ ਨੂੰ ਭਾ ਜੇ ਕਿਸੇ ਰੂਪ ਦੇ ਵਿੱਚ ਵੀ, ਜਿੱਤ ਦੁਆਰਾ ਉਭਰੈ ਤਿੱਥੈ ਲਿਹੋ ਉਬਾਰ, ਹਿਰਦੈ ਸ਼ਬਦ ਸਦਾ ਭੈ ਰਚਿਆ। ਵੈਰਾਗੀ ਕੌਣ ਹੈ ਇਹ ਤੁਕ ਦੱਸ ਰਹੀ ਹੈ, ਜਿਹਦੇ ਹਿਰਦੇ 'ਚ ਸ਼ਬਦ ਹੈ ਪ੍ਰਭੂ ਦਾ ਭੈ ਰਚ ਗਿਆ, ਗੁਰ ਕੀ ਕਾਰ ਕਮਾਵੈ, ਉਹ ਗੁਰੂ ਦੀ ਸੇਵਾ ਬੰਦਗੀ ਕਰਦਾ ਹੈ ਜੀ। ਏਕੋ ਚੇਤੈ ਮਨੁਆ ਨ ਡੋਲੈ, ਧਾਵਤ ਵਰਜ ਰਹਾਵੈ, ਸਹਿਜੇ ਮਾਤਾ ਸਦਾ ਰੰਗ ਰਾਤਾ, ਸਾਚੇ ਕੇ ਗੁਣ ਗਾਵੈ। ਇੱਕ ਨੂੰ ਚੇਤੇ ਮਨੁਆ ਨਾ ਡੋਲੈ, ਮਨ ਨੂੰ ਵੀ ਰੋਕਣਾ ਹੈ ਜੀ, ਇਹ ਭਗਤੀ ਬੜੀ ਔਖੀ ਹੈ। ਇਸੇ ਰੂਪ ਦੇ ਵਿੱਚ ਵਾਟ ਹਮਾਰੀ ਖਰੀ ਉਡੀਨੀ, ਖਨਿਓ ਤਿੱਖੀ ਬਹੁਤ ਪੀਨੀ, ਉਸ ਉੱਪਰ ਹੈ ਮਾਰਗ ਮੇਰਾ। ਇਕੱਲੀ ਬੰਦਗੀ ਨਹੀਂ ਕਰਨੀ, ਬੰਦਗੀ ਦੇ ਨਾਲ ਇਹ ਜਿੰਨੀਆਂ ਜੇ ਇਹ ਔਸ਼ਧੀ ਅਸੀਂ ਲੈ ਰਹੇ ਹਾਂ ਅਤੇ ਇਹਦੇ ਨਾਲ ਪਰਹੇਜ਼ ਵੀ। ਔਸ਼ਧੀ ਤੋਂ ਯਾਦ ਆਇਆ, ਕੱਲ੍ਹ 1 ਅਕਤੂਬਰ ਸਾਡੇ ਹੀ ਗੁਰਦੁਆਰਾ ਸਾਹਿਬ ਦੇ ਜਿਹੜੀ ਪਿੱਛੇ ਡਿਸਪੈਂਸਰੀ ਚੱਲ ਰਹੀ ਹੈ, ਇੱਥੋਂ ਜਿੰਨੀਆਂ ਵੀ ਦਵਾਈਆਂ ਨੇ ਉਹ ਮੁਫਤ ਦਿੱਤੀਆਂ ਜਾਣਗੀਆਂ। ਇਹ ਵੀ ਬਹੁਤ ਵੱਡੀ ਸੇਵਾ ਹੈ ਜੀ ਸਾਡੇ ਇਸ ਥਾਂ ਤੋਂ। ਆਪ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ, ਆਪ ਵੀ ਇਸ ਚੀਜ਼ ਦਾ ਲਾਹਾ ਲਓ। ਔਰ ਜਿਹੜੇ ਲੋੜਵੰਦ ਨੇ ਅਸਲ ਦੇ ਵਿੱਚ ਸੱਚੀ ਮੁੱਚੀ, ਇਹ ਨਹੀਂ ਦਵਾਈਆਂ ਦਾ ਮਿਸਯੂਜ਼ ਨਾ ਹੋਏ ਜੀ, ਇਹ ਨਾ ਹੋਏ ਕਿ ਅਸੀਂ ਐਵੇਂ ਟਰੱਕਾਂ ਦੇ ਟਰੱਕ ਪੱਤੇ ਚੱਕ ਲਈਏ, ਘਰ ਦੇ ਵਿੱਚ ਐਕਸਪਾਇਰੀ ਡੇਟ ਰੁਲਦੇ ਰਹਿਣ, ਉਹ ਨਹੀਂ। ਇਸ ਚੀਜ਼ ਨੂੰ ਸੁਹਿਰਦਤਾ ਦੇ ਨਾਲ ਵਿਚਾਰੋ, ਜਿਹਨੂੰ ਸੱਚੀ ਮੁੱਚੀ ਲੋੜ ਹੈ ਉਹ ਲੈ ਕੇ ਜਾਏ। ਖੁੱਲ੍ਹੇ ਗੱਫੇ ਨੇ ਜੀ ਇੱਥੇ, ਜਿਸ ਤਰ੍ਹਾਂ ਖੁੱਲ੍ਹੀ ਦਵਾਈਆਂ ਮਿਲਦੀਆਂ ਨੇ, ਹਰ ਇੱਕ ਰੂਪ 'ਚ ਦਵਾਈਆਂ ਦੀ ਸੇਵਾ ਹੋ ਰਹੀ ਹੈ, ਉਹਦਾ ਵੀ ਲਾਹਾ ਲਓ। ਸਤਿਗੁਰੂ ਜੀ ਕਹਿੰਦੇ ਆ, ਹੁਣ ਵਾਪਿਸ ਆ ਜਾਈਏ ਸ਼ਬਦ ਦੇ ਵਿਚਾਰ 'ਚ,
ਉਹ ਇੱਕੋ ਸਾਹਿਬ ਨੂੰ ਚੇਤੇ। ਦਵਾਈ ਲੈ ਕੇ ਪਰਹੇਜ਼ ਕਰਨਾ ਜ਼ਰੂਰੀ ਹੈ, ਨਾਮ ਲੈ ਕੇ ਵੀ ਮਨ ਦਾ ਪਰਹੇਜ਼ ਬੜਾ ਜ਼ਰੂਰੀ ਹੈ ਜੀ। ਇਹ ਨਹੀਂ ਕਿ ਇੱਥੇ ਅੱਧਾ ਪੌਣਾ ਘੰਟਾ ਘੰਟਾ ਬਾਣੀ ਪੜ੍ਹੀ ਅਤੇ ਫਿਰ ਇਸ ਤੋਂ ਬਾਅਦ 12 ਵਜੇ ਤੱਕ ਚਟਰ ਚਟਰ ਨਿੰਦਾ ਚੁਗਲੀ ਦੇ ਵਿੱਚ ਬੋਲ ਬੋਲ ਕੇ ਸੁਣ ਕੇ ਲਾਤਾ, ਕੀ ਹੋਇਆ ਪੜ੍ਹਿਆ ਲਿਖਿਆ ਦਾ? ਫਿਰ ਸਤਿਗੁਰੂ ਜੀ ਕਹਿੰਦੇ ਇਸ ਰੂਪ 'ਚ ਨਹੀਂ ਸਮਝੋ ਜੀ, ਇਹ ਕੋਈ ਹਾਸੋਹੀਣੀ ਗੱਲ ਨਹੀਂ, ਮਨ ਨੂੰ ਸਮਝਾਉਣਾ ਪਏਗਾ ਇਸ ਰੂਪ 'ਚ। ਮਨੁਆ ਪਾਉਣ ਜਿਹੜਾ ਏਕੋ ਚੇਤਾ, ਮਨੁਆ ਨਾ ਡੋਲੈ ਧਾਵਤ ਵਰਜ ਰਹਾ ਵੈ, ਧਾਵਤ ਵਰਜ ਭਾਵ ਰੋਕ ਲਏ ਵਿਕਾਰਾਂ ਤੋਂ, ਕੋਸ਼ਿਸ਼ ਕਰੇ ਵੱਧ ਤੋਂ ਵੱਧ ਕੋਸ਼ਿਸ਼ ਕਰੇ ਜਿੰਨਾ ਧਾਵਤ ਰੋਕਿਆ ਜਾ ਸਕੇ। ਸਹਿਜੇ ਮਾਤਾ ਸਦਾ ਰੰਗ ਰਾਤਾ, ਇਹ ਹਟ ਯੋਗ ਨਹੀਂ ਹੈ ਜੀ ਬੰਦਗੀ ਕਰਨਾ। ਘਰ ਜਾ ਕੇ ਸਹਿਜ ਰੂਪ 'ਚ ਚੋਕੜਾ ਨਹੀਂ ਵੀ ਮਾਰਿਆ ਜਾਂਦਾ, ਲੱਤਾਂ ਸਿੱਧੀਆਂ ਕਰਕੇ ਪੜ੍ਹ ਲਓ ਬਾਣੀ, ਕੋਈ ਨਹੀਂ ਤੁਹਾਨੂੰ ਮਨਾ ਕਰੇਗਾ। ਨਹੀਂ ਬੈਠਿਆ ਜਾਂਦਾ, ਲੰਮੇ ਪੈ ਜਾਓ ਬਿਸਤਰ 'ਤੇ, ਪੜ੍ਹੋ ਤਾਂ ਸਹੀ, ਸਹਿਜ ਰੂਪ ਹੈ ਜੀ ਇਹ ਕੋਈ ਹਟ ਯੋਗ ਨਹੀਂ ਹੈ, ਪਰ ਪੜ੍ਹੋ, ਪਰ ਇਸ ਰੂਪ ਨੂੰ ਚੇਤੇ ਰੱਖੋ, ਇਸ ਰੂਪ 'ਚ ਮਤੇ ਰਹੋ। ਸਹਿਜੇ ਮਾਤਾ ਸਦਾ ਰੰਗ ਰਾਤਾ, ਸਾਚੇ ਕੇ ਗੁਣ ਗਾਵੇ, ਉਹ ਪ੍ਰਭੂ ਦੇ ਗੁਣ ਇਸ ਰੂਪ 'ਚ ਗਾਉਂਦਾ ਰਹੇਗਾ ਜੀ। ਮਨੁਆ ਪਾਉਣ ਬਿੰਦ ਸੁਖ ਵਾਸੀ, ਨਾਮ ਵਸੈ ਸੁਖ ਪਾਈ, ਜੇ ਬਾ ਨੇਤਰ ਸੋਤਰ ਸੱਚ ਰਾਤੇ, ਜਲ ਬੂਜੀ ਤੁਝੇ ਬੁਝਾਈ। ਮਨੁਆ ਪਾਉਣ ਦੀ ਤਰ੍ਹਾਂ ਬੜਾ ਤੇਜ਼ ਹੈ ਜੀ, ਹਵਾ ਤੋਂ ਵੀ ਤੇਜ਼ ਹੈ। ਹਵਾ ਦੇ ਵਿੱਚ ਕੀ ਆ ਜਾਂਦਾ? ਹਵਾ ਦੇ ਵਿੱਚ ਸਾਊਂਡ ਦੀ ਸਪੀਡ ਵੀ ਆ ਜਾਂਦੀ ਹੈ, ਹਵਾ ਕਰਕੇ ਲਾਈਟ ਦੀ ਸਪੀਡ ਵੀ ਹੈ। ਸਾਊਂਡ ਕਿਉਂ ਹੈ? ਹਵਾ ਕਰਕੇ, ਜੇ ਇਸ ਵਾਤਾਵਰਨ 'ਚ ਹਵਾ ਨਾ ਹੋਏ ਨਾ, ਭਾਵੇਂ ਜਿੰਨੇ ਮਰਜ਼ੀ ਮਾਈਕ ਮੂਕ ਇੰਸਟਰੂਮੈਂਟ ਲਾ ਲਈਏ, ਮੇਰੀ ਆਵਾਜ਼ ਤੁਹਾਡੇ ਤੱਕ ਪਹੁੰਚੇਗੀ ਨਹੀਂ। ਹੁਣ ਸੈਟੇਲਾਈਟ ਮੂਨ 'ਚ ਹਵਾ ਨਹੀਂ ਹੈ, ਉੱਥੇ ਆਵਾਜ਼ ਨਹੀਂ ਸੁਣਦੇ ਕਿਉਂਕਿ ਹਵਾ ਨਹੀਂ ਹੈ। ਪਲੈਨਟ 'ਚ ਚਲੇ ਜਾਈਏ, ਹਵਾ ਨਹੀਂ ਹੈ, ਹਵਾ ਹੈ ਅਤੇ ਇਹ ਆਵਾਜ਼ ਗੂੰਜ ਰਹੀ ਹੈ ਇੱਥੇ ਤੱਕ। ਇਹ ਸਾਇੰਸ ਹੈ ਜੀ, ਇਹ ਲੇਵਾ ਦੇਵੀ ਹੋ ਰਹੀ ਹੈ। ਮਨ ਵੀ ਹਵਾ ਦੀ ਤਰ੍ਹਾਂ, ਹਵਾ ਦੇ ਵਿੱਚ ਜੋ ਸਪੀਡ ਹੈ, ਸਾਊਂਡ ਦੀ ਸਪੀਡ, ਮਨ ਇਸ ਤੋਂ ਵੀ ਤੇਜ਼ ਹੈ, ਸਾਊਂਡ ਦੀ ਸਪੀਡ ਤੋਂ ਵੀ ਤੇਜ਼ ਹੈ ਮਨ। ਇਹਨੂੰ ਕਿਹਾ ਮਨ ਪਾਉਣ, ਮਨੁਆ ਪਾਉਣ। ਪਰ ਜੇ ਕੋਈ ਬਿੰਦ ਇੱਕ ਖਿੰਨ ਵੀ ਇਹਨੂੰ ਟਿਕਾ ਲਏ ਨਾ, ਏਕ ਘਰੀ ਆਦਿ ਘਰੀ ਆਦਿ ਹੂੰ ਤੇ, ਇੰਨਾ ਵੀ ਕੋਈ ਟਿਕਾ ਲਏ, ਮਨੁਆ ਪਾਉਣ ਹੈ ਜੀ ਪਾਉਣ ਦੀ ਤਰ੍ਹਾਂ। ਪਰ ਬਿੰਦ ਸੁਖ ਵਾਸੀ, ਕੋਈ ਬਿੰਦ, ਇੱਕ ਬਿੰਦੂ ਜਿੰਨਾ, ਇੱਕ ਖਿੰਨ ਜਿੰਨਾ ਸੁੱਖਾਂ ਦੀ ਬਾਣੀ 'ਚ ਕੋਈ ਟਿਕਾ ਲਏ, ਸੁੱਖਾਂ 'ਚ ਵਸਾ ਲਏ, ਨਾਮ ਵਸੈ ਸੁੱਖ ਭਾਈ, ਉਹਦੇ ਮਨ 'ਚ ਨਾਮ ਦੀ ਕਣ ਕਣੀ ਵਸ ਜਾਏਗੀ, ਨਾਮ ਦੀ ਬੂੰਦ ਉਹਨੂੰ ਸਪਰਸ਼ ਕਰ ਜਾਏਗੀ। ਜਿਹਬਾ ਨੇਤਰ, ਆਪਣੀ ਜ਼ੁਬਾਨ, ਆਪਣੀਆਂ ਅੱਖਾਂ, ਸੋਤਰ ਕਹਿੰਦੇ ਸਾਰੀਆਂ ਗਿਆਨ ਇੰਦਰੀਆਂ, ਇਹਦੇ 'ਤੇ ਕਾਬੂ ਕਰੇ। ਜਿਹਬਾ ਨੇਤਰ ਸੋਤਰ ਸੱਚ ਰਾਤੇ, ਸੱਚ 'ਚ ਰਤਾ ਰਹੇ, ਜਲ ਬੂਝੀ ਤੁਝੈ ਬੁਝਾਈ। ਇਹ ਅੰਦਰ ਦੀ ਜਿਹੜੀ ਤ੍ਰਿਸ਼ਨਾ ਹੈ ਨਾ, ਇਹ ਅੰਦਰ ਦਾ ਜਿਹੜੀ ਮਨ ਦੀ ਅੱਗ ਹੈ, ਜਿਹਨੂੰ ਕਿਹਾ ਮਨ ਜਲਿਆ ਸੰਨੀ ਚਿੰਤ ਪਈ, ਕੋਇਲੇ ਪਾਪ ਪੜ੍ਹੈ ਤਿਸ ਉੱਪਰ। ਹੁਣ ਇਸ ਰੂਪ ਦੇ ਵਿੱਚ ਕੋਇਲੇ ਵੀ ਉੱਤੇ ਪੜ ਰਹੇ, ਮਨ ਜਲਿਆ ਸੰਨੀ ਚਿੰਤ ਪਈ, ਅਤੇ ਸਤਿਗੁਰੂ ਜੀ ਕਰਦੇ ਆ, ਕਹਿੰਦੇ ਭਇਆ ਮਨੂਰ ਕੰਚਨ ਫਿਰ ਹੋਵੇ, ਜੇ ਗੁਰ ਮਿਲੈ ਤਿਨੇਹਾ, ਏਕ ਨਾਮ ਅੰਮ੍ਰਿਤ। ਇਹ ਅੰਮ੍ਰਿਤ ਹੈ ਜਲ, ਜਿਹਨੂੰ ਕਿਹਾ ਕਿਰਪਾ ਜਲ ਦੇ, ਇਹ ਨਾਮ ਦੀ ਬੂੰਦ ਮਿਲ ਗਈ ਨਾ, ਜਲ ਬੂਝੀ ਤੁਝੈ ਬੁਝਾਈ, ਇਹ ਅੰਦਰ ਦੀ ਜਲ ਵਾਲੀ, ਅੰਮ੍ਰਿਤ ਵਾਲੀ ਨਾਮ ਦੀ ਬਿਰਤੀ ਤ੍ਰਿਸ਼ਨਾ ਨੂੰ ਬੁਝਾ ਦੇਗੀ ਜੀ। ਆਸ ਨਿਰਾਸ ਰਹੇ ਬੈਰਾਗੀ, ਨਿਜ ਘਰ ਤਾੜੀ ਲਾਈ, ਭਿਖਿਆ ਨਾਮ ਰਜੇ ਸੰਤੋਖੀ, ਅੰਮ੍ਰਿਤ ਸਹਿਜ ਪੀ ਆਈ। ਆਸਾਂ ਦੇ ਵਿੱਚ ਉਹ ਮਨ ਨਿਰਾਸ ਰਹਿੰਦਾ, ਸਾਰਾ ਕੁਝ ਹੋ ਕੇ ਵੀ ਉਹਨੂੰ ਜੀਵਨ ਨੂੰ ਪਤਾ ਇਹ ਤੇ ਸੁਫਨਾ ਹੀ ਹੈ, ਇਹ ਪਦਾਰਥ ਸਾਰੇ ਸੁਫਨੇ ਨੇ, ਉਹ ਨਿਰਾਸ ਪ੍ਰਭੂ ਦੇ ਨਾਮ ਦੇ ਵਿੱਚ ਜੁੜਿਆ ਰਹਿੰਦਾ। ਆਸ ਨਿਰਾਸ ਰਹੇ ਬੈਰਾਗੀ, ਉਹ ਬੈਰਾਗੀ ਹੈ, ਨਿਜ ਘਰ ਤਾੜੀ ਲਾਈ, ਬਾਹਰੋਂ ਰੂਪ ਦੇ ਵਿੱਚ ਦਿਸਦਾ ਵੀ ਹੈ ਸਾਰਾ ਕੁਝ, ਪਰ ਨਿਜ ਉਹਦਾ ਪ੍ਰਭੂ ਦੇ ਮਨ ਦੇ ਵਿੱਚ ਜੁੜਿਆ ਹੋਇਆ। ਭਿਖਿਆ, ਇਹ ਭਿਖਿਆ ਲੈਂਦਾ ਪ੍ਰਭੂ ਤੋਂ ਨਾਮ, ਰਜੇ ਸੰਤੋਖੀ, ਉਹ ਰੱਜ ਜਾਂਦਾ, ਸੰਤੋਖੀ ਬਣ ਜਾਂਦਾ। ਅੰਮ੍ਰਿਤ ਸਹਿਜ ਪਿਆਈ, ਉਹਨੂੰ ਇਹ ਅੰਮ੍ਰਿਤ ਬਾਣੀ ਦਾ ਰਸ ਪ੍ਰਭੂ ਨੇ ਸਹਿਜ ਰੂਪ 'ਚ ਦਿੱਤਾ ਹੈ ਜੀ। ਦੁਬਿਧਾ ਵਿੱਚ ਬੈਰਾਗ ਨਾ ਹੋਵੇ, ਜਬ ਲਗ ਦੂਜੀ ਰਾਈ, ਸਭ ਜਗ ਤੇਰਾ ਤੂੰ ਏਕੋ ਦਾਤਾ, ਹਵਰ ਨਾ ਦੂਜਾ ਪਾਈ। ਦੁਬਦਾ ਨਾ ਪੜੋ ਹਰ ਬਿਨ ਹੋਰ ਨਾ ਪੂਜੋ, ਮਣੈ ਮਸਾਣ ਨਾ ਜਾਈ। ਮਹਾਰਾਜ ਜੀ ਨੇ ਸ਼ੁਰੂਆਤ ਇੱਥੋਂ ਕੀਤੀ ਸੀ, ਜੇ ਦੁਬਦਾ ਹੈ ਇੱਥੇ ਵੀ ਆਉਣਾ, ਉੱਥੇ ਵੀ ਜਾਣਾ। ਫਿਰ ਸਾਹਿਬ ਜੀ ਕਹਿੰਦੇ ਛੱਡ ਦਿਓ, ਫਿਰ ਬਾਹਰੋਂ ਤਾਂ ਠਾਠਾ ਬਾਗਾ ਮਿਲ ਜਾਣਾ, ਪਰ ਆ ਨਹੀਂ ਮਿਲਣਾ। ਇਹਨੂੰ ਸਾਹਿਬ ਜੀ ਨੇ ਕਿਹਾ
ਇਸ ਰੂਪ ਚ ਬੱਦਾ ਚੱਟੀ ਜੋ ਭਰੈ ਨਾ ਗੁਣ ਨਾ ਉਪਕਾਰ। ਇਹ ਬੱਦਾ ਚੱਟੀ ਹੈ ਇੱਥੇ ਵੀ ਤੇ ਉੱਥੇ ਵੀ, ਕੋਈ ਨਹੀਂ। ਸਤਿਗੁਰੂ ਜੀ ਕਹਿੰਦੇ ਨਾ ਦੁਬਦਾ ਵਿੱਚ ਬੈਰਾਗ ਨਾ ਹੋਵੇ ਜਬ ਲਗ ਦੂਜੀ ਰਾਈ। ਰਾਈ ਦੇ ਦਾਣੇ ਜਿੰਨਾ ਵੀ ਰੱਬ ਦੇ ਉੱਤੋਂ ਵਿਸ਼ਵਾਸ ਘੱਟ ਗਿਆ ਨਾ, ਤੇ ਮਹਾਰਾਜ ਜੀ ਨੂੰ ਇਹ ਪੁੱਛਿਆ ਸੀ ਅਚਲ ਬਟਾਲੇ 'ਚ ਕਿ ਕੀ ਕਰਾਮਾਤ ਹੈ। ਮਹਾਰਾਜ ਜੀ ਕਹਿੰਦੇ ਗੁਰਸੰਗਤ ਬਾਣੀ ਬਿਨਾ ਦੂਜੀ ਓਟ ਨਹੀਂ ਹੈ ਰਾਈ। ਰਾਈ ਜਿੰਨੇ ਦਾਣੇ, ਜਿਹਦੇ ਕੋਲ ਸੰਗਤ ਹੈ ਬਾਣੀ ਹੈ, ਭਲੇ ਉਹ ਸਾਰੀ ਸਾਰੇ ਓਟ ਸਾਰੇ ਆਸਰੇ ਛੱਡ ਦਿਉ। ਰਾਈ ਜਿੰਨਾ ਆਸਰਾ ਨਾ ਰੱਖੋ ਸਾਰਾ ਕੁਝ ਇਹਦੇ ਵਿੱਚ ਹੀ ਹੈ। ਗੁਰੂ ਨਾਨਕ ਸਾਹਿਬ ਕਹਿੰਦੇ ਸਭ ਜਗ ਤੇਰਾ ਤੂੰ ਇੱਕੋ ਦਾਤਾ ਅਵਰ ਨਾ ਦੂਜਾ ਭਾਈ। ਉਹਦਾ ਦੂਜਾ ਕੋਈ ਨਹੀਂ, ਇੱਕੋ ਹੀ ਇੱਕ ਹੈ ਜੀ। ਮਨਮੁਖ ਜੰਤ ਦੁੱਖ ਸਦਾ ਨਿਵਾਸੀ ਗੁਰਮੁਖ ਦੇ ਵਡਿਆਈ ਅਪਰ ਅਪਾਰ ਅਗੰਮ ਅਗੋਚਰ ਕਹਿਣਾ ਕੀ ਮਨਾ ਪਾਈ। ਮਨਮੁਖ ਜੰਤ ਦੁੱਖ ਸਦਾ ਨਿਵਾਸੀ, ਮਨਮੁਖਾਂ ਨੂੰ ਦੁੱਖ ਮਿਲਦਾ, ਦੁੱਖਾਂ 'ਚ ਨਿਵਾਸ ਹੁੰਦਾ, ਗੁਰਮੁਖਾਂ ਨੂੰ ਨਾਮ ਦੀ ਵਡਾਈ ਦਿੱਤੀ ਹੋਈ ਹੈ। ਅਪਰ ਅਪਾਰ ਅਗੰਮ ਅਗੋਚਰ ਕਹਿਣਾ ਕੀਮ ਨਾ ਪਾਈ, ਕਹਿਣ ਨਾਲ ਉਹਦੀ ਕੀਮਤ ਨਹੀਂ ਪਾਈ ਜਾ ਸਕਦੀ। ਉਹ ਅਗੰਮ ਹੈ, ਅਪਾਰ ਹੈ, ਉਹ ਅਗੋਚਰ ਹੈ ਜੀ। ਸੁਨ ਸਮਾਧ ਮਹਾ ਪਰਮਾਰਥ ਤੀਨ ਪਵਣ ਪਤ ਨਾਮੰ ਮਸਤਕ ਲੇਖ ਜੀਆ ਜਗ ਜੋਨੀ ਸਿਰ ਸਿਰ ਲੇਖ ਸਹਾਮੰ। ਉਹ ਪ੍ਰਭੂ ਹੈ ਸੁਨ ਸਮਾਦ ਅਨਹਤ ਨਾਦ ਕਹਿਣ ਨਾ ਜਾਈ ਅਚਰਜ ਬਿਸਮਾਦ। ਉਸ ਬਿਸਮਾਦ ਨੂੰ ਕਿਵੇਂ, ਉਹ ਤੇ ਗੂੰਗੇ ਕੀ ਮਿਠਿਆਈ ਹੈ। ਜਿਹਨੇ ਸੰਗਤ ਵਿੱਚ ਬੈਠ ਕੇ ਬਾਣੀ ਦੀ ਓਟ ਲਈ ਹੈ ਉਹਨੂੰ ਸੁਨ ਅਵਸਥਾ ਮਿਲ ਗਈ। ਉਹ ਸੁਨ ਅਵਸਥਾ ਜੋਗੀਆਂ ਵਾਲੀ ਨਹੀਂ। ਤੁਹਾਡੇ ਸੰਗਤ 'ਚ ਸੱਚੀ ਮੁੱਚੀ ਮਾਣ, ਸ਼ਬਦ ਦੇ ਮਾਣ ਦੇ ਉੱਤੇ ਮੈਂ ਕਹਿੰਦਾ ਕਿ ਤੁਹਾਡੇ ਵਿੱਚ ਇਸ ਅਵਸਥਾ ਦੇ ਵਿੱਚ ਇਸ ਘੰਟੇ 'ਚ ਕਈ ਵਾਰੀ ਸੁਨ ਵਰਤਦੀ ਹੋਏਗੀ। ਇਹ ਸੁਨ ਇੱਕ ਵਾਰੀ ਨਹੀਂ ਵਰਤਦੀ, ਇਹ ਸੁਨ ਲਾਈਟ ਦੀ ਤਰ੍ਹਾਂ, ਰੋਸ਼ਨੀ ਦੀ ਤਰ੍ਹਾਂ ਆ ਕੇ ਨਿਕਲ ਕੇ ਜਾਂਦੀ ਹੈ। ਇਹ ਹਲੂਣਾ ਦੇ ਕੇ ਜਾਂਦੀ ਹੈ, ਇਹ ਕਈ ਵਾਰੀ ਵਰਤਦੀ ਹੈ, ਔਰ ਇਹ ਦਿਨ 'ਚ ਕਈ ਵਾਰੀ ਵਰਤਦੀ ਹੈ ਬਾਣੀ ਪੜ੍ਹਨ ਵਾਲਿਆਂ ਦੇ ਵਿੱਚ। ਇਹਨੂੰ ਫਿਰ ਅਸੀਂ ਅੱਗੇ ਸ਼ਬਦਾਂ 'ਚ ਵਿਚਾਰਾਂਗੇ ਕਬੀਰ ਸਾਹਿਬ ਜੀ ਦੇ, ਗੁਰੂ ਨਾਨਕ ਸਾਹਿਬ ਅਤੇ ਕਬੀਰ ਸਾਹਿਬ ਦੇ ਸ਼ਬਦਾਂ 'ਚ ਇਹਦਾ ਬੜਾ ਜ਼ਿਕਰ ਹੈ। ਸਮਝਾਂਗੇ ਕਿ ਇਹ ਸੁਨ ਕੀ ਹੈ, ਇਹ ਸਮਾਧ ਕੀ ਹੈ, ਇਹ ਸਮਾਧੀ ਕਿਹੜੀ ਹੈ। ਸਮਾਧੀ ਸਾਡੀ ਸਿੱਖਾਂ ਦੀ ਤੁਰਿਆਂ ਫਿਰਿਆਂ ਦੀ ਵੀ ਹੈ। ਸੁਨ ਸਮਾਧ ਮਹਾਂ ਪਰਮਾਰਥ, ਅੰਦਰ ਜਿਹੜਾ ਮਾਰਗ ਹੈ ਨਾ ਉਹ ਪਰਮਾਰਥ ਦਾ ਹੈ। ਤੀਨ ਭਵਨ ਪਤ ਨਾਮੰਗ, ਤਿੰਨਾਂ ਭਵਨਾਂ ਦੇ ਵਿੱਚ ਨਾਮ ਉਹਨਾਂ ਜਨਤਾ ਦੀ ਪੱਤ ਰੱਖਦਾ ਜਿਹੜੇ ਸੁਨ ਦੇ ਵਿੱਚ ਰਹਿੰਦੇ ਨੇ। ਮਸਤਕ ਲੇਖ ਜੀਆਂ ਜਗ ਜੂਨੀ, ਜਿਹੜਾ ਜੂਨੀ ਵਿੱਚ ਆ ਗਿਆ ਮਨੁੱਖੀ ਉਹਦੇ ਮਸਤਕ 'ਤੇ ਲੇਖ ਲਿਖ ਕੇ ਹੀ ਆਏ ਨੇ ਜੀ। ਇੱਥੇ ਉਹ ਲੇਖ ਲਿਖਾ ਕੇ ਆਇਆ ਸਿਰ ਸਿਰ ਲੇਖ ਸਹਾਮੰਗ, ਉਹ ਲੇਖਾਂ ਦੇ ਅਧੀਨ ਹੀ ਕਾਰ ਕਮਾਏਗਾ ਜੀ। ਕਰਮ ਸੁਕਰਮ ਕਰਾਏ ਆਪੇ ਆਪੇ ਭਗਤ ਦ੍ਰਿੜਾਮੰ, ਮਨ ਮੁਖ ਝੂਠ ਲਹਿ ਪਹਿਮਾਨ ਆਪੇ ਗਿਆਨ ਅਗਾਮੰ। ਇਸੀ ਰੂਪ 'ਚ ਲੇਖ ਕਿਹੜੇ ਸਹਾਮੰਗ, ਕਿਹੜੇ ਨੇ ਲੇਖ, ਕੋਈ ਕਰਮ ਦਾ ਹੈ ਅਤੇ ਕੋਈ ਸੁਕਰਮ ਦਾ ਹੈ, ਚੰਗਾ ਅਤੇ ਮਾੜਾ। ਕਰਮ ਸੁਕਰਮ ਕਰਾਏ ਆਪੇ ਆਪੇ ਭਗਤ ਦ੍ਰਿੜਾਮੰਗ, ਭਗਤੀ ਵੀ ਪ੍ਰਭੂ ਆਪ ਹੀ ਲੇਖ ਲਿਖ ਕੇ ਦ੍ਰਿੜਾਏਗਾ। ਮਨ ਮੁੱਖ ਇਹ ਵੱਖ ਪੜ੍ਹਨਾ ਜੀ ਧਿਆਨ ਨਾਲ। ਕਈ ਵਾਰੀ ਬਾਣੀ 'ਚ ਮਨ ਮੁੱਖ ਇਕੱਠਾ ਵੀ ਆਇਆ, ਪਰ ਜਿੱਥੇ ਨੰਨੇ ਨੂੰ ਸਿਹਾਰੀ ਹੈ ਨਾ ਮਨ ਦੇ, ਉੱਥੇ ਮਨ ਅਤੇ ਮੁੱਖ ਨੂੰ ਵੱਖਰਾ ਕਰ ਲਿਓ। ਉੱਥੇ ਮਤਲਬ ਹੀ ਮਨ ਅਤੇ ਮੁੱਖ ਵੱਖਰਾ, ਉਹਦੇ ਮਨ 'ਤੇ ਉਹਦੇ ਮੁੱਖ 'ਤੇ। ਮਨ ਮੁੱਖ ਝੂਠ ਝੂਠ ਭਰੀ ਹੋਈ ਹੈ, ਲਹਿ ਭੈ ਮੰਗ ਮਾਨੰਗ, ਪਰ ਜੇ ਉਹ ਪ੍ਰਭੂ ਦਾ ਭੈ ਲੈ ਲੇ, ਪ੍ਰਭੂ ਦੇ ਭੈ ਨੂੰ ਮੰਨ ਲੇ, ਤੇ ਫਿਰ ਪ੍ਰਭੂ ਕੀ ਕਰੇਗਾ ਆਪੇ ਗਿਆਨ ਅਗਾਮੰਗ, ਉਹਦੇ ਮਨ ਅਤੇ ਝੂਠੇ ਮੁੱਖ ਨੂੰ ਵੀ ਪਵਿੱਤਰ ਕਰਕੇ ਗਿਆਨ ਰੂਪੀ ਭਰਪੂਰ ਬਣਾ ਦੇਗਾ ਜੀ। ਜਿਨ ਚਾਖਿਆ ਸੇ ਸਾਧ ਜਾਣ, ਜਿਉ ਗੂੰਗੇ ਮਿਠਿਆਈ, ਅਕਥੈ ਕਾਕਿਆ ਕਥਿਐ ਭਾਈ, ਚਾਲੋ ਸਦਾ ਰਜਾਈ। ਇਹਦੇ ਭਾਈ ਕਿੰਨੇ ਚੋਕੜਾ ਲਾਇਆ, ਬਾਣੀ ਪੜ੍ਹੀ, ਸੰਗਤ ਕੀਤੀ, ਸੁਰਤ ਨਾਲ ਬਾਣੀ ਪੜ੍ਹੀ, ਟਿਕਾਈ। ਉਹਨੂੰ ਜਦ ਸੁਨ ਦਾ ਚਸਕਾ ਪੈ ਗਿਆ ਨਾ, ਉਹਨੂੰ ਪੁੱਛੇ ਦੱਸ ਕਿਹੋ ਜਾਏ, ਗੂੰਗੇ ਕੀ ਮਿਠਿਆਈ ਹੈ। ਇਹ ਤੇ ਅਕਥੈ ਕਾ ਕਿਆ ਕਥੀਐ ਭਾਈ, ਇਹਨੂੰ ਤੇ ਮਾਣਿਆ ਜਾ ਸਕਦਾ, ਕਥਿਆ ਨਹੀਂ ਜਾ ਸਕਦਾ। ਚਾਲੋ ਸਦਾ ਰਜਾਈ, ਹੁਣ ਮੈਂ ਤੇ ਇਉਂ ਹੀ ਚਲਾਂਗਾ, ਜਿਹੜਾ ਰਸਤਾ ਮੈਨੂੰ ਜਿਹੜਾ ਸਵਾਦ ਸੰਗਤ 'ਚ ਇਸ ਸੁਨ 'ਚ ਆਇਆ ਉਹ ਕਿੱਥੇ ਨਹੀਂ ਹੈ ਜੀ। ਗੁਰਦਾਤਾ ਮੇਲੇ ਤਾਂ ਮਤ ਹੋਵੇ, ਨਿਗੁਰੇ ਮਤ ਨਾ ਕਾਈ, ਜਿਉਂ
चलाए त्यो चाल पाई होर क्या को करे चतुराई। गुरदाता मिले ता मत होवे, गुरु मेल देवे ते मत मिल जाती है। निगुरे मत ना काई, निगुरे का है नाव बुरा, उनू ए मत नहीं है। ज्यों चलाए त्यों चल है पाई होर क्या को करे चतुराई। जिमें प्रभु चलाउंदे जित जित लावो तित लगे हर नाथ नानक इनके कछु ना हाथ। जिमें प्रभु चलाओ उही चले चलांगे जी, कोई चतुराई नहीं कम आउंदी जी। एक भरम भुलाए एक भगती राते तेरा खेल अपारा, जित तुद लाए तेहा फल पाया तू हुकम चलावन हारा। एक परमा दिता एक भगती दे विच लाता, अपार खेल है जिथे तुसी लाउंदे हो उथे कोई फल पाउंदा है। ए प्रभु दा हुकम चलावन हारा, चलाउण वाले प्रभु ही ने जी। सेवा करी जे किच होवै अपना, जियो पिंड तुम्हारा, सतगुर मिले कृपा कीनी अमृत नामे आधारा। सेवा करत होए निहकामी तिसको होत प्राप्त, जे मैं सेवा करन लग्या कोई मन दे विच इच्छा तां रखां जे मेरा कुछ होए, ये जियो भी तुहाडा है पिंड भी तुहाडा ते सेवा भी तुहाडी, फिर मैं की मंगा सेवा दे बदले। ये सारा कुछ तुहाडा है जी। सेवा करी जे किछ होवै अपना, जियो पिंड तुम्हारा, अब जे कुछ होवै अपना, जे कुछ अपना होए ये ते सारा कुछ तुहाडा ही है। सतगुर मिलिया लल्ले नू सिहारी है छोटे ई दी मात्रा, सतगुर मिलिया कृपा कीनी अमृत नाम आधारा। प्रभु ने इस निहकामता दे विचों अपनी कृपा करके नाम दा आधार दिता जी। गगनंतर वासिया गुण परगासिया, गुण मह ज्ञान त्यानं, नाम मन भावे कहे कहावे तत्तो तत् वखानं। याद करो विचार सिख शब्द कीती सी जी, बाबा बोलते ते कहां गए, गगन नगर एक बूंद ना वरसे, नाद कहां जो समाणा। जे कोई टुट जाए प्रभु दे नाम तो ते फिर उदे गगन दे विच दमामा नहीं गजदा। कबीर साहब जी नूं कहिंदे गगन दमामा बाजी उपरे उनिसान है, जिन्हों गुरु अमरदास महाराज जी कहिंदे नौ द्वारे प्रगट कीने दसवां गुप्त रखाया। इस रूप च गगन अंतर, गगन दे अंदर, गगन अंतर वासिया गुण परगासिया, वसिया होया मत विच रतन जवाहर माणक, जे एक गुर की सिख सुने वो अंदर ही पए ने गुण, तुर इनू ही तुर गया ए पे ने, पर प्रगट उदा होंदा गगनंतर वासिया गुण परगासिया। गुण मह ज्ञान ध्यानन, प्रभु दे ज्ञान ते ध्यान दे विच गुण प्रगट होंदे है। नाम मन भावै कह कहावै, ओही कहिंदा जो प्रभु कहाउंदा है, उहदे मन च नाम पाउंदा है, तत्तो तत् वखाणन, तत् ते तत् दी विचार नूं ओ समझ लैंदा है जी। शब्द गुर पीरा गहर गंभीरा, बिन शब्द है जग बौरा नं, पूरा बैरागी सहज सुभागी सच नानक मन मानं। नानक साहब इहदी पहली तुक च कहिंदे आ कि दुबधा ना पढ़ो हर बिन, होर ना पूजो मड़े मसान ना जाई, ते की करो भाई उहदा उत्तर दे दिता साहिब जी। कहिंदे शब्द गुर पीरा, बाणी ही पीर है, बाणी ही गुरु है, बाणी ही खसम है, शब्द ही सब कुछ है। गहर गंभीरा बहुत ज्ञान ते बड़ा गंभीर करन वाली है। बिन शब्द है जग बौरान, जित जैतन बाणी विसर जाए, ज्यों पक्का रोगी विला, ए बौरी कर देंदी है पूरा। जे किसी नूं विसर जाए बाणी, पूरा बैरागी सहज सुभागी, रहाओ दी तुक देखो जी वैराग वाली है, उहदा उत्तर सतगुरु जी इत्थे दे रहे ने। उही पूरा बैरागी है, सहज दे विच सुभागी चंगे भाग वाला है, सच नानक मन मानंग, उही जिहदा मन मन गया मन्नै की गत कही ना जाए, जे को कह पिछे पछताए। पर जिहड़ा मन गया मन्नै सुरत होवै मन बुद्ध, उहदी सुरत भी उहदी बुद्ध भी प्रभु वाली हो जांदी है। अज बहुत समा वध लिया आप संगतां दा, खिमा दे जाचक हां, शब्द संपूर्ण होया आप संगतां दा, बहुत चोकड़ा आया जी लंबा, बड़ा सबर संतोख महाराज जी दे शब्द दे विचों आप संगतां दे हिरदे च वसिया। नमो है आप संगतां दे चरणां नूं, धन्नवाद आप सारिआं दे प्यार दा जी, धन्नवाद भाई साहिब भाई राजविंदर सिंह होरां दा, धन गुरु ग्रंथ साहिब महाराज जी दा धन्नवाद। विचार करदिआं होईआं बेअंत प्रकार दीआं भुल्लां आप बख्श देणा जी। गज बज के फतेह बुलाओ, आखो जी वाहिगुरू जी का खालसा वाहिगुरू जी की फतेह।